मन पीवे सुन शब्द विचार चिम चिम बरसे अमृत धारा। देश देश विच बैठियां प्रोग्राम अमृत धारा दे नाल जुड़ियां सारियां संगतां नूं गुरप्रीत सिंह वल्लों जी आयां नूं आप सब संगतां दा इस खास प्रोग्राम स्वागत है जी। संगत जी दशमेश पिता गुरु गोबिंद सिंह सच्चे पातशाह जी दे पवित्र जीवन इतिहास दे विचों कुछ झलकियां आपां रोज़ाना प्रोग्राम अमृत धारा दे राहीं आप संगतां दे नाल सांझियां करदे हां। अज आपां पातशाह जी दा इस मातलोक विच आउण दे की कारण सी, महाराज ने आप ही उसका व्याख्यान किया, यही काज तराहम जन्म, वो किहड़ा काज सी कि उन्हां दा मिशन की सी या विजन की, उन्हों अज आपां सांझा करांगे क्योंकि जो आपां मुरीदां दी गाथा पिछले दिनां विच सांझी करदे आ रहे हैं उसे दा ही विस्तार कुछ एक वक्रे रूप विच अज आपां सरवण करना। साडे नाल ज्ञानी हरविंदर सिंह जी सुहाणे वाले जिहड़े कि गुरसिखी प्रचार की बहुत वडमुली सेवा पिछले लंबे अरसे तो करते आ रहे हैं, जिते सोहाणा विखे आप जी ने वड्डियां सेवावां प्रदान कीतियां गुरमत प्रचार दियां, उत्थे दिल्ली विखे दिल्ली सिख गुरद्वारा प्रबंधक कमेटी च प्रचारक के तौर पर सेवावां, होर देश विदेश विदेशों में जाके संगतां गुरु चरणों के जोड़ रहे हैं। सो सब तो पहला तो ज्ञानी जी आप जी का स्वागत करते फतेह अर्ज करते हैं जी। वाहेगुरु जी का खालसा वाहेगुरु जी की फतेह। सो ज्ञानी जी गुरु कलगीधर पातशाह जी के जीवन पर थाए जो विचार की लड़ी आप पिछले कुछ दिनों तो चला रहे, मैं समझता कि आप जी दे राही अज उस लड़ी नूं असीं होर अगे तोरना चाहवांगे कि महाराज का जिहड़ा समात लोक दे उत्ते आउण दा प्रयोजन जो उन्होंने आप भी बयान किया तो उन्होंने इतिहास तो भी बखूबी प्रगट होंदा है। सो असीं चाहवांगे कि आप जी सानूं उस दे नाल जोड़ना करो जी। गुरप्रीत सिंह जी, जिवें आप जी ने गल की याही काज तराहम जन्म, ये दशमेश पातशाह साहब जी का अपना वचन है। और जो असी इस मद्देनज़र पातशाह साहब जी वल वेखण का दर्शन करन दे यतन करते हैं तो एक गल तो समझ आती है कि पातशाह साहब जी तो एक बहुत वड्डी गल साडे वास्ते, साडा सधारण जी का भी किसी का भी किते जाना बिना मतलब नहीं हुंदा। बिल्कुल साढ़े चो फिर दोहरा के ना जी जी, साढ़े चो कोई जी किते जाता है उहदा कोई मतलब हुंदा है, कोई मकसद हुंदा है। बिल्कुल ते जी गुरु पातशाह साहब जी नूं असीं कहिंदे कि आए ने, प्रगट होए ने, प्रकाश धारण कीता है, अवतार लिया, मकसद होएगा ना। बिल्कुल बिना मकसद तो इतनी वड्डी हैसियत, इतनी वड्डी आप नारायण कला धार जग में परवरे वाली गल एवें तो नहीं है। बिल्कुल जी, तो जे असी इस नज़र देखते हैं कि उन्होंने जी आ जंग किया आ किया, ये तो निकी निकी साइड जी गल्लां ने, साड़ी बहुते जीयां दी गल ते कदे कदे मैनूं इंज लगता कि असी जदों अपने गुरु पातशाह दर्शन करते हाँ जां गुरु पातशाह सत बाबत कुछ गल करदे आ ते साडे बहुते जीयां दी गल ते फिर इदां लग जांदी इस किसे ने दसता कि सागर विच मोती हुंदे आ ते कोई मेरे वर्गा जी सागर वल मूंह करके तुर पिया, रात कोई छप्पड़ मिल गया, सुनिया सी सागर दे विच पाणी हुंदा है ओह छप्पड़ च रह गया, जे कोई तुरदा तुरदा सागर दे कंडे वी पहुंच गया सागर के किनारे दे पईयां सिप्पियां ते गीटियां नाल खेडन लग पिया सागर ते पहुंच के। सागर के किनारे पहुंचना होर चीज है पर मोती तक पहुंचना होर चीज है। बाणी च बड़ा प्यारा बचन है, पोखर पोखर ढूंढते पलो न कह बो कोए, जिहड़ी चीज सागर की गहराई चो मिलनी है उसनू पोखरां चो नहीं लभ सकदे ते भला किसे नहीं कहना। इसे तरह अपने गुरु पातशाह के बाबत खासकर साहिब कमाल गुरु गोबिंद सिंह महाराज जी के बाबत जिन्हों का ना लेंदे सिर अदब न चुकता है जी, कुछ तो है ना साहब जी वर्गी शख्सियत जोत प्रगट होंदी है जी जी। बिल्कुल
ਐਵੇਂ ਤੇ ਨਹੀਂ ਔਰ ਉਹੀ ਸ਼ਾਇਦ ਉਹਨਾਂ ਨੇ ਅੱਗੇ ਜਾ ਕੇ ਸਾਡੀ ਭਾਸ਼ਾ ਚ ਸਾਨੂੰ ਸਮਝਾਉਣ ਵਾਸਤੇ ਕਿਹਾ ਵੀ ਹੈ ਕਿ ਵੀ ਇੱਥੇ ਮੇਰੇ ਆਉਣ ਦਾ ਜੋ ਮਕਸਦ ਹੈ ਮੇਰਾ ਜੋ ਪ੍ਰਯੋਜਨ ਹੈ ਉਹ ਵੱਖਰਾ ਜੇ ਕਿਉਂਕਿ ਸ਼ਬਦ ਸਾਡੇ ਤੁਹਾਡੇ ਨੇ ਇਸ ਕਰਕੇ ਇਹਨਾਂ ਸ਼ਬਦਾਂ ਦੇ ਰਾਹੀਂ ਹੀ ਗੱਲ ਕੀਤੀ ਜਾਣੀ ਆ ਤੇ ਉਹ ਗੱਲ ਹੈ ਧਰਮ ਚਲਾਵਨ ਸੰਤ ਉਬਾਰਨ ਦੁਸ਼ਟ ਸਭਨ ਕਹੋ ਮੂਲ ਉਪਾਰਨ ਤਿੰਨ ਵੱਡੇ ਕੰਮ ਨੇ ਜਿਹੜੇ ਮੈਂ ਕਰਨੇ ਆ ਗੁਰੂ ਪਾਤਸ਼ਾਹ ਬਚਨ ਕੇ ਧਰਮ ਚਲਾਉਣਾ ਹੈ ਵਾਹਿਗੁਰੂ ਧਰਮ ਚਲਾਵਨ ਸੰਤ ਉਬਾਰਨ ਵਾਹਿਗੁਰੂ ਤੇ ਦੁਸ਼ਟ ਸਭਨ ਕਹੋ ਮੂਲ ਉਪਾਰਨ ਅਸਾਂ ਨੇ ਦੁਸ਼ਟ ਸਭਨ ਕੋ ਮੂਲ ਉਪਾਰਨ ਦੇ ਜੋ ਸੰਦਰਭ ਦੇ ਵਿੱਚ ਪਾਤਸ਼ਾਹ ਸਾਹਿਬ ਜੀ ਨੇ ਜੋ ਕੁਝ ਕੌਤਕ ਕੀਤੇ ਨੇ ਅਸਾਂ ਉਹਨੂੰ ਤੇ ਵਿਚਾਰਿਆ ਜੋ ਇਤਿਹਾਸ ਦੀਆਂ ਗੱਲਾਂ ਰਹੀਆਂ ਬਹੁਤ ਜ਼ਿਆਦਾ ਤਵੱਜੋ ਸਾਡੀ ਇਸੇ ਵਿਸ਼ੇ ਦੇ ਉੱਤੇ ਹੀ ਰਹੀ ਦੁਸ਼ਟ ਸਗਲ ਕੋ ਮੂਲ ਉਪਾਰਨ ਕਿਉਂਕਿ ਉਹ ਚੀਜ਼ਾਂ ਸਾਡੇ ਇਤਿਹਾਸ ਨਾਲ ਜਾਂ ਸਾਡੇ ਤੁਹਾਡੇ ਸਮਾਜ ਨਾਲ ਸਿੱਧੇ ਤੌਰ ਤੇ ਰਾਜਨੀਤਿਕ ਤੌਰ ਤੇ ਸਮਾਜਿਕ ਤੌਰ ਤੇ ਪ੍ਰਭਾਵਿਤ ਰਹੀਆਂ ਤੇ ਅਸੀਂ ਇਸ ਤੋਂ ਅੱਗੇ ਕਦੇ ਗਏ ਨਹੀਂ ਬਿਲਕੁਲ ਜੇ ਕਿਤੇ ਤਾਂ ਤੁਰ ਪਈਏ ਕਿ ਦੁਸ਼ਟ ਸਭਨ ਕੋ ਮੂਲ ਉਪਾਰਨ ਦੁਸ਼ਟਾਂ ਦੀ ਜੜ ਕਿਉਂ ਪੁੱਟ ਰਹੇ ਹੋ ਆਖਰ ਕੀ ਚਾਹੁੰਦੇ ਹੋ ਜੀ ਸਮਾਜ ਵਿੱਚ ਦੁਸ਼ਟਾਂ ਦੀ ਜੜ੍ਹਾਂ ਨੂੰ ਪੁੱਟ ਕੇ ਕੀ ਸਥਾਪਿਤ ਹੋਣਾ ਹੈ ਕਿਉਂਕਿ ਦੁਸ਼ਟ ਤੇ ਸੰਤ ਇੱਕ ਧਾਰਾ ਦੇ ਦੋ ਸਿਰੇ ਨੇ ਬਿਲਕੁਲ ਅਲੱਗ ਅਲੱਗ ਨਹੀਂ ਗੇ ਵੈਸੇ ਤੇ ਕੁਦਰਤ ਵਿੱਚ ਕੁਛ ਵੀ ਅਲੱਗ ਨਹੀਂ ਗਾ ਉਹਦੇ ਸਿਰੇ ਹੁੰਦੇ ਨੇ ਮਨੁੱਖੀ ਜੀਵਨ ਦਾ ਇੱਕ ਸਿਰਾ ਸੰਤ ਹੈ ਤੇ ਮਨੁੱਖੀ ਜੀਵਨ ਦਾ ਦੂਜਾ ਸਿਰਾ ਦੁਸ਼ਟਤਾ ਹੈ ਇੱਕ ਸੰਤਤਾਈ ਇੱਕ ਦੁਸ਼ਟਤਾਈ ਇੱਕ ਸੰਤ ਬੈਠਾ ਹੈ ਇੱਕ ਨੂੰ ਅਸੀਂ ਦੁਸ਼ਟ ਕਹਿੰਦੇ ਦੁਸ਼ਟ ਬੈਠਾ ਹੈ ਦੋਨੋਂ ਮਨੁੱਖੀ ਸ਼੍ਰੇਣੀ ਵਿੱਚ ਹੀ ਨੇ ਮਨੁੱਖੀ ਹੋਂਦ ਵਿੱਚ ਨੇ ਮਨੁੱਖੀ ਜੀਵਨ ਵਿੱਚ ਨੇ ਪਰ ਦੋਨੋਂ ਸਿਰੇ ਅਲੱਗ ਅਲੱਗ ਨੇ ਬਿਲਕੁਲ ਦਰਿਆ ਦੇ ਜਿੱਦਾਂ ਦੋ ਕਿਨਾਰੇ ਆਪਾਂ ਸਮਝ ਲਈਏ ਦੋ ਪਹਾੜ ਹੋ ਗਏ ਇੱਕ ਉੱਧਰ ਬੈਠਾ ਹੈ ਇੱਕ ਉੱਧਰ ਬੈਠਾ ਹੈ ਇੱਕ ਉੱਧਰ ਬੈਠਾ ਹੈ ਗੁਰਬਾਣੀ ਚ ਇਸ ਦਰਸ਼ਨ ਨੂੰ ਪਾਰ ਤੇ ਉਰਾਰ ਕਹਿ ਕੇ ਕਿਹਾ ਗਿਆ ਪਾਰ ਜਾਣਾ ਹੈ ਗੁਰਬਾਣੀ ਚ ਬਹੁਤ ਵਾਰ ਦਰਸ਼ਨ ਕਰਾਇਆ ਗਿਆ ਕਿ ਅਸੀਂ ਪਾਰ ਪਾਉਣਾ ਹੈ ਕਿਹਦਾ ਪਾਰ ਜਾਣਾ ਉਹ ਦਰਿਆ ਉਹ ਭਵ ਚਲ ਦਿਸਦਾ ਨਹੀਂ ਉਹ ਜੀਵਨ ਹੀ ਪਾਰ ਜਾਣਾ ਕਿਹੜੇ ਪਾਰ ਜਾਣਾ ਜਿੱਥੇ ਸੰਤ ਹੈ ਅਸੀਂ ਮਿਡਲ ਅਸ਼ਬਦਕ ਮਿਡਲ ਕਲਾਸ ਅਸੀਂ ਇਸ ਨੂੰ ਅਮੀਰੀ ਗਰੀਬੀ ਨੇ ਜੁੜ ਬੈਠੇ ਠੀਕ ਹੈ ਉਹ ਇੱਕ ਵੱਖਰਾ ਸਬਜੈਕਟ ਹੈ ਦਰਅਸਲ ਜੀਵਨ ਦੇ ਇਸੇ ਤਰ੍ਹਾਂ ਤਿੰਨ ਲੇਅਰ ਵੱਡੇ ਨੇ ਇੱਕ ਨਖਿੱਧ ਲੇਅਰ ਹੈ ਜੋ ਦੁਸ਼ਟਤਾਈ ਨਾਲ ਭਰਿਆ ਹੈ ਇੱਕ ਸਾਡਾ ਮਿਡਲ ਲੇਅਰ ਹੈ ਜਿਹਦੇ ਵਿੱਚ ਦੁਸ਼ਟਤਾਈ ਤੇ ਸੰਤਤਾਈ ਕੁਝ ਪਰਸੈਂਟੇਜ ਹੈ ਕਿਸੇ ਚ ਦੁਸ਼ਟਤਾਈ ਵੱਧ ਹੈ ਕਿਸੇ ਚ ਸੰਤਤਾਈ ਵੱਧ ਹੈ ਉਹ ਸਾਡਾ ਸਮਾਜ ਹੈ ਸਮਾਜ ਦੇ ਹੀ ਦੋ ਕਿਨਾਰੇ ਦੋ ਪੱਖ ਐਸੇ ਨੇ ਜਿਵੇਂ ਕਦੇ ਕਦੇ ਅਸੀਂ ਦੇਖਦੇ ਹਾਂ ਅੱਜ ਵਿਗਿਆਨ ਸਮਝਣਾ ਆਵੇ ਤੇ ਕਿਤੇ ਚੱਲਦਿਆਂ ਚੱਲਦਿਆਂ ਇੱਕਦਮ ਪੈਰਾਮੀਟਰ ਰੈੱਡ ਲਾਈਨ ਸ਼ੋਅ ਕਰ ਦਿੰਦਾ ਹੈ ਗ੍ਰੀਨ ਤੋਂ ਯੈਲੋ ਤੱਕ ਮਾਫ਼ ਹੈ ਜਿੱਥੋਂ ਰੈੱਡ ਲਾਈਨ ਸ਼ੋਅ ਹੋ ਜਾਏਗੀ ਹੁਣ ਮਾਫ਼ੀ ਨਹੀਂ ਹੈ ਇਸੇ ਤਰ੍ਹਾਂ ਅਸੀਂ ਸਾਰੇ ਯੈਲੋ 'ਚ ਵਿਚਰਦੇ ਹਾਂ ਗ੍ਰੀਨ ਸੰਤਤਾਈ ਹੈ ਰੈੱਡ ਦੂਜੇ ਪਾਸੇ ਬਿਲਕੁਲ ਅਪੋਜਿਟ ਦੁਸ਼ਟਤਾਈ ਹੈ ਸਾਨੂੰ ਸੰਭਾਵਨਾ ਹੈ ਹਰ ਇੱਕ ਜੀ ਦੇ ਵਿੱਚ ਅਸੀਂ ਸੰਤ ਵੀ ਬਣ ਸਕਦੇ ਹਾਂ ਤੇ ਦੁਸ਼ਟ ਵੀ ਬਣ ਸਕਦੇ ਹਾਂ ਬਿਲਕੁਲ ਇਹ ਬੜੀ ਇੱਕ ਮੈਂ ਸਮਝਦਾ ਗੁਰਬਾਣੀ ਦਰਸ਼ਨ ਦੀ ਉਹਦੇ ਵਿੱਚ ਜੋ ਵਿਚਾਰਧਾਰਾ ਉਹਨੂੰ ਬੜੇ ਸਰਲ ਲਫ਼ਜ਼ਾਂ ਦੇ ਵਿੱਚ ਗਿਆਨੀ ਜੀ ਸਾਡੇ ਨਾਲ ਸਾਂਝਾ ਕਰਦੇ ਪਏ ਨੇ ਦੋ ਪੱਖ ਇੱਕ ਪਾਸੇ ਸੰਤ ਤੇ ਇੱਕ ਪਾਸੇ ਦੁਸ਼ਟ ਆਸਾ ਕੀ ਵਾਰ 'ਚ ਰੋਜ਼ਾਨਾ ਇੱਕ ਗੱਲ ਸਾਨੂੰ ਦੁਹਰਾ ਕੇ ਕਹੀ ਜਾਂਦੀ ਹੈ ਅਤੇ ਸ਼ਾਮ ਨੂੰ ਉਹ ਗੱਲ ਫਿਰ ਸੋਧਰ 'ਚ ਕਹਿੰਦੇ ਨੇ ਹਰ ਜੁਗ ਜੁਗ ਭਗਤ ਉਪਾਇਆ ਪੈਜ ਰੱਖਦਾ ਆਇਆ ਰਾਮ ਰਾਜੇ ਹਰਣਾਖਸ਼ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ ਪ੍ਰਹਿਲਾਦ ਕੌਣ ਹੈ ਭਗਤ ਪ੍ਰਹਿਲਾਦ ਸੰਤ ਹੈ ਹਰਣਾਖਸ਼ ਦੁਸ਼ਟ ਹੈ ਗੁਰੂ ਨਾਨਕ ਸਾਹਿਬ ਦਾ ਜੋ ਸੰਕਲਪ ਹੈ ਗੁਰੂ ਨਾਨਕ ਸਾਹਿਬ ਦਾ ਜੋ ਜੀਵਨ ਮਾਰਗ ਹੈ ਉਹ ਪ੍ਰਹਿਲਾਦ ਨੂੰ ਬਚਾਉਣਾ ਹੈ
ਅਸੀਂ ਤੇ ਇੱਕ ਪ੍ਰਹਲਾਦ ਦੀ ਗੱਲ ਕਰਕੇ ਇਤਿਹਾਸ ਤੋਂ ਰਹਿ ਗਏ, ਪ੍ਰਹਲਾਦ ਉਧਾਰੇ ਅਨੇਕ ਵਾਰ, ਬੜੀ ਵਾਰ, ਇਹ ਨਹੀਂ ਕਿ ਇਤਿਹਾਸ ਵਾਲਾ ਪ੍ਰਹਲਾਦ ਤੇ ਇੱਕੋ ਹੀ ਹੋਣਾ ਹੈ। ਇੱਥੇ ਹਰ ਉਹ ਜੀਵ ਪ੍ਰਹਲਾਦ ਹੈ ਜਿਹੜਾ ਰੱਬ ਦੇ ਆਸਰੇ ਟਿਕਿਆ, ਤੇ ਉਸ ਹਰ ਜੀ ਦੀ ਜਦੋਂ ਲਾਜ ਰਹਿ ਗਈ ਉਦੋਂ ਪ੍ਰਹਲਾਦ ਬਚ ਗਿਆ। ਉਸੇ ਪ੍ਰਹਲਾਦ ਨੂੰ ਬਚਾਉਣਾ ਹੈ ਦਸ਼ਮੇਸ਼ ਜੀ ਨੇ, ਉਸੇ ਪ੍ਰਹਲਾਦ ਨੂੰ ਜਿਹਦੇ ਕੋਲ ਬਲ ਨਹੀਂ ਹੈ, ਉਸ ਪ੍ਰਹਲਾਦ ਦਾ ਭਰੋਸਾ ਬਚਾਉਣਾ, ਭਰੋਸਾ ਉਸੇ ਜਿਹਦੇ ਕੋਲ ਬਲ ਨਹੀਂ ਹੈ, ਤਾਕਤ ਨਹੀਂ ਵਿਚਾਰੇ ਕੋਲ, ਸਮਰਥਾ ਨਹੀਂ ਹੈ, ਵਿਰੋਧੀਆਂ ਦੀ ਤਾਕਤ ਬਹੁਤੀ ਹੈ, ਬਹੁਤ ਜ਼ਬਰਦਸਤ ਪਾਵਰ ਹੈ, ਕਿਉਂਕਿ ਦੁਸ਼ਟਤਾ ਦਾ ਮਤਲਬ ਹੀ ਹੁੰਦਾ ਹੈ ਸੰਸਾਰਕ ਤਾਕਤ ਜਦੋਂ ਇੱਕ ਐਕਸਟ੍ਰੀਮ ਹਾਲਤ ਵਿੱਚ ਪਹੁੰਚ ਜਾਂਦੀ ਹੈ ਉੱਥੋਂ ਦੁਸ਼ਟਤਾ ਆਪਣੇ ਆਪ ਆਰੰਭ ਹੋ ਜਾਂਦੀ ਹੈ, ਤੇ ਜਦੋਂ ਅੰਦਰੂਨੀ ਤਾਕਤ ਐਕਸਟ੍ਰੀਮ ਤਾਕਤ ਤੇ ਪਹੁੰਚ ਜਾਂਦੀ ਹੈ ਤਾਂ ਸੰਤਤਾ ਹੀ ਆਪਣੇ ਆਪ ਆਰੰਭ ਹੋ ਜਾਂਦੀ ਹੈ। ਤੇ ਸਾਡਾ ਮਿਡਲ ਦਾ ਸਮਾਜ ਦਾ ਜੰਗ ਜਿਹੜਾ ਹੈ ਉਹ ਇਹਨਾਂ ਚੀਜ਼ਾਂ ਦੇ ਵਿੱਚ ਵਿੱਚ ਹੈ, ਕਦੀ ਇੱਧਰ ਨੂੰ ਥੋੜ੍ਹਾ ਜਿਹਾ ਇੱਧਰ ਡਿੱਕੇ ਡੋਲੇ ਡਿੱਕੇ ਡੋਲੇ ਜੇ ਖਾਂਦੇ ਆ, ਚਾਹੁੰਦੇ ਤਾਂ ਹੈਗੇ ਆ ਵੀ ਅਸੀਂ ਗ੍ਰੀਨ ਸਿਗਨਲ ਵੱਲ ਵਧੀਏ, ਪਰ ਫਿਰ ਚੱਲਦੇ ਹਾਂ, ਫਿਰ ਕਦੀ ਹੈ ਕਿ ਨਹੀਂ ਹੈ ਪਤਾ ਨਹੀਂ ਹੈਗਾ ਵਾ, ਮਤਲਬ ਕਈ ਵਾਰੀ ਇਹਨਾਂ ਗੱਲਾਂ ਬਾਤਾਂ 'ਚ ਉਲਝ ਕੇ ਆਪਣਾ ਸਮਾਂ ਜਿਹੜਾ ਨਿਕਲ ਜਾਂਦਾ। ਦੁਸ਼ਟ ਕੋਈ ਬਣਨਾ ਨਹੀਂ ਚਾਹੁੰਦਾ, ਸੰਤ ਹਰ ਕੋਈ ਬਣਨਾ ਚਾਹੁੰਦਾ ਹੈ। ਜਿਹਨੂੰ ਅਸੀਂ ਦੁਸ਼ਟ ਕਿਹਾ ਉਹ ਵੀ ਆਪਣੇ ਆਪ ਨੂੰ ਬਾਹਰੋਂ ਸੰਤ ਕਹਿਲਵਾਉਣਾ ਚਾਹੁੰਦਾ, ਹਰਨਾਕਸ਼ ਵੀ ਜਪਾਉਣਾ ਚਾਹੁੰਦਾ ਆਪਣਾ ਰੱਬ ਰੱਬ ਵਾਂਗ, ਵਕਤ ਦਾ ਬਾਦਸ਼ਾਹ ਔਰੰਗਜ਼ੇਬ ਵੀ ਧਾਰਮਿਕ ਆਇਤਾਂ ਲਿਖ ਕੇ ਰੋਟੀ ਖਾਂਦਾ ਹੈ, ਉਹ ਵੀ ਆਪਣੇ ਆਪ ਨੂੰ ਸੰਤ ਹੀ ਕਹਿਲਵਾਉਣਾ ਚਾਹੁੰਦਾ ਹੈ, ਭਾਵੇਂ ਅਸੀਂ ਉਸਨੂੰ ਲੱਖ ਵਾਰ ਦੁਸ਼ਟ ਕਹੀਏ ਪਰ ਉਹਨੂੰ ਪੁੱਛ ਕੇ ਦੇਖੀਏ ਉਹ ਕਹਿੰਦੇ ਜੀ ਮੈਂ ਤੇ ਸੰਤ ਬਣਨਾ ਚਾਹੁੰਦਾ। ਕ੍ਰਿਆਤਮਕ ਮੰਡਲ ਸਾਡਾ ਜੋ ਹੈ, ਜੋ ਸਾਡਾ ਸਮਾਜ ਕਿਰਿਆਵਾਂ ਕਰਦਾ, ਜਦੋਂ ਉਹ ਕਿਰਿਆਵਾਂ ਸਾਡੀਆਂ ਧਿਆਨ ਕਰਕੇ ਕੇਵਲ ਆਪਣੇ ਤੇ ਆਪਣੇ ਬਲ ਨੂੰ ਇਕੱਠਾ ਕਰਨ ਤੇ ਟਿਕ ਜਾਂਦੀਆਂ ਨੇ, ਉਦੋਂ ਫਿਰ ਰਾਹ ਵਿੱਚ ਆਉਣ ਵਾਲੀ ਤਾਕਤ ਨੂੰ, ਰਾਹ 'ਚ ਆਉਣ ਵਾਲੀ ਅੜਚਨ ਨੂੰ ਤੋੜਨਾ ਸ਼ੁਰੂ ਕਰਦਾ ਹੈ, ਉੱਥੋਂ ਦੁਸ਼ਟਤਾ ਆਰੰਭ ਹੁੰਦੀ ਹੈ। ਹੌਲੀ ਹੌਲੀ ਇੱਕ ਛੋਟਾ ਜਿਹਾ ਬਾਲਕਾ ਆਪਣੇ ਰਾਹ 'ਚ ਆਉਣ ਵਾਲੀ ਕਿਸੇ ਚੀਜ਼ ਨੂੰ ਜਦੋਂ ਪਰਾ ਕਰਦਾ ਹੈ ਨਾ ਬਲ ਦੇ ਨਾਲ, ਬਸ ਉਦੋਂ ਹੀ ਦੁਸ਼ਟਤਾ ਦਾ ਆਭਾਸ ਲੈਂਦਾ ਪਹਿਲਾਂ, ਹੌਲੀ ਹੌਲੀ ਉਹ ਖਿਡੌਣੇ ਖੋਹਦਾ ਹੈ, ਦੂਜੇ ਦਾ ਤੋੜਦਾ ਹੈ, ਤੋੜਦਾ ਭੰਨਦਾ ਤੋੜਦਾ ਭੰਨਦਾ ਖੇਡਦਾ ਮੈਦਾਨ 'ਚ ਵੱਧਦਾ ਵੱਧਦਾ ਵੱਧਦਾ, ਜਦੋਂ ਕੋਈ ਸਹੀ ਮਾਰਗ ਦਰਸ਼ਨ ਉਹਨੂੰ ਕੰਨੋਂ ਫੜ ਕੇ ਨਹੀਂ ਦਿੰਦਾ, ਜਦੋਂ ਕੋਈ ਮਤ ਨਹੀਂ ਦਿੰਦਾ ਫਿਰ ਆਪਣੀ ਮਤ ਨਾਲ ਤੁਰਦਾ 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 ਇੱਕ ਦਿਨ ਇੰਨੀ ਦੂਰ ਚਲਾ ਜਾਂਦਾ। ਬਿਲਕੁਲ, ਇਹ ਵੀ ਯਾਨੀ ਕਿ ਤੁਸੀਂ ਇੱਕ ਬੜਾ ਸਾਡੇ ਸਾਹਮਣੇ ਗੱਲ ਲੈ ਕੇ ਆਏ ਹੋ, ਉਹਨੂੰ ਮਤ ਦੇਣ ਦੀ ਵੀ ਲੋੜ ਹੁੰਦੀ ਹੈ, ਜਿਸ ਗੱਲ ਨੂੰ ਕਿ ਹੋ ਸਕਦਾ ਉਸ ਵੇਲੇ ਉਹ ਸਮਝੇ ਕਿ ਮੇਰੇ ਉੱਤੇ ਦਬਾਅ ਪਾਇਆ ਜਾ ਰਿਹਾ ਜਾਂ ਮੈਨੂੰ ਮੇਰੀ ਸੋਚ ਨੂੰ ਦਬਾਇਆ ਜਾ ਰਿਹਾ, ਮੈਨੂੰ ਆ ਕੀਤਾ ਜਾ ਰਿਹਾ, ਮੇਰੀ ਬੇਇੱਜ਼ਤੀ ਹੋ ਗਈ ਹੈ, ਮੇਰਾ ਆਹ ਹੋ ਗਿਆ ਉਹ ਹੋ ਗਿਆ। ਜ਼ਰੂਰੀ ਸਿੱਖਿਆ ਦਾ ਇੱਕ ਕਨਸੈਪਟ ਹੈ, ਉਹਦੀਆਂ ਇੱਛਾਵਾਂ ਨੂੰ ਉਹਦੀਆਂ ਚਾਹਤਾਂ ਨੂੰ ਕਾਂਟ ਛਾਂਟ ਕਰਨਾ, ਮਾਰਨਾ ਨਹੀਂ। ਸਾਡੇ ਸਮਾਜ ਦੋਸ਼ ਕੀ ਹੈ ਕਿ ਅਸੀਂ ਬੱਚੇ ਦੀਆਂ ਇੱਛਾਵਾਂ ਨੂੰ ਜਾਂ ਆਪਣੇ ਸਿੱਖਿਆਰਥੀ ਦੀਆਂ ਮਾਨਸਿਕ ਭਾਵਨਾਵਾਂ ਨੂੰ ਯਕਦਮ ਰੱਦ ਕਰ ਦਿੰਦੇ ਹਾਂ। ਯਕਦਮ ਰੱਦ ਨਾ ਕਰੀਏ, ਇਸ ਤਰ੍ਹਾਂ ਦੇਖੀਏ, ਬਾਗ ਦੇ ਮਾਲੀ ਦੇ ਹੱਥ 'ਚ ਕੈਂਚੀ ਹੈ, ਕੁਹਾੜੀ ਵੀ ਹੈ, ਉਹਦੀ ਵਰਤੋਂ ਕਰਦਾ ਹੈ, ਕੱਟਦਾ ਵੀ ਹੈ ਪਰ ਪੂਰਾ ਨਹੀਂ ਕੱਟਦਾ। ਉਹਨੇ ਹਰ ਬੂਟੇ ਦਾ ਉਹਨੇ ਇੱਕ ਫਰੇਮ ਆਪਣੇ ਮਨ 'ਚ ਬਣਾਇਆ ਹੁੰਦਾ ਜੀ ਕਿ ਮੈਂ ਇਸ ਫੁੱਲਾਂ ਦੇ ਬੂਟੇ ਨੂੰ ਇਸ ਫਰੇਮ 'ਚ ਰੱਖਣਾ, ਜਿਹੜੀ ਲਗਰ ਉਹਦੀ ਲਾਈਨ ਤੋਂ ਬਾਹਰ ਜਾ ਰਹੀ ਹੈ ਉਹਨੂੰ ਕੱਟ ਦਿੰਦਾ, ਤੇ ਜਿਹੜੀ ਲਗਰ ਉਹਦੀ ਫਰੇਮ ਲਾਈਨ ਦੇ ਵਿੱਚ ਹੈ ਉਹਨੂੰ ਸਾਂਭ ਕੇ ਰੱਖ ਲੈਂਦਾ। ਬਿਲਕੁਲ ਇਸੇ ਤਰ੍ਹਾਂ ਗੁਰੂ ਵੀ, ਸਿਆਣੇ ਮਾਪੇ, ਗੁਰੂ ਆਪਣੇ ਸਿੱਖਿਆਰਥੀ ਦੀ, ਆਪਣੇ ਬੱਚੇ ਦੀਆਂ ਉਹਨਾਂ ਗੱਲਾਂ ਨੂੰ ਜੋ ਉਹਦੀ ਲਾਈਨ ਤੋਂ ਬਾਹਰ ਜਾ ਰਹੀਆਂ ਨੇ ਉਹਨੂੰ ਸਖਤੀ ਨਾਲ ਕੱਟ ਦੇਣ,
ਪਰ ਉਹ ਚੀਜ਼ਾਂ ਜੋ ਉਹਦੇ ਫਰੇਮ ਦੇ ਅੰਦਰ ਨੇ ਉਹਨੂੰ ਤੇ ਪਲਰਨ ਦੇਣ, ਉਹਨੂੰ ਉਤਸ਼ਾਹਿਤ ਕਰ, ਉਹਨੂੰ ਉਲਝ, ਅਸੀਂ ਯਕਦਮ ਕੱਟ ਦਿੰਦੇ ਹਾਂ ਜਾਂ ਯਕਦਮ ਖੁੱਲਾ ਛੱਡ ਦਿੰਦੇ ਹਾਂ। ਇਹ ਦੋਨੋਂ ਚੀਜ਼ਾਂ ਹੀ ਜਿਹੜੀਆਂ ਨੁਕਸਾਨਦੇਹ ਬਣ ਜਾਂਦੀਆਂ ਨੇ। ਇਹ ਇੱਕ ਬੜੀ ਸੋਹਣੀ, ਮੈਂ ਸਮਝਦਾ ਸਮਾਜਿਕ ਤੌਰ 'ਤੇ ਵੀ ਅਤੇ ਅਧਿਆਤਮ ਮਾਰਗ ਦੇ ਉੱਤੇ ਵੀ ਚੱਲਣ ਵਾਲੇ ਜਿਹੜੇ ਜਗਿਆਸੂ ਨੇ ਉਹਨਾਂ ਦੇ ਦੋਨਾਂ ਦੇ ਵਾਸਤੇ ਇੱਕ ਬੜਾ ਸੋਹਣਾ ਭਾਈ ਸਾਹਿਬ ਜਿਹੜੇ ਸਾਡੇ ਸਾਹਮਣੇ ਮੈਸੇਜ ਲੈ ਕੇ ਆਏ ਨੇ ਕਿ ਕਿਉਂਕਿ ਉਹਦੀ ਕਾਂਟ ਛਾਂਟ ਹੋਏ ਜੜੋ ਨਾ ਵੱਡਿਆ ਜਾਏ, ਜੜੋ ਨਾ ਵੱਡੇ। ਗੁਰੂ ਕਰਦੇ ਹੀ ਇਹ ਨੇ, ਕਾਂਟ ਛਾਂਟ ਕਰਦੇ ਨੇ। ਗੁਰ ਕੁੰਭਾਰ ਸ਼ਿਸ਼ ਕੁੰਭ ਹੈ, ਗੜ ਗੜ ਕਾਟ ਹੈ ਖੋਟ, ਬਾਬਾ ਕਬੀਰ ਸਿੰਘ ਬਚਨ ਕਵੀ ਗ੍ਰੰਥਾਵਲੀ 'ਚ ਹੈ ਜੀ। ਜਿਵੇਂ ਉਹਨੇ ਘੜਾ ਬਣਾਉਣਾ ਹੈ ਅਤੇ ਕਿੱਥੋਂ ਵੱਧ ਗਿਆ ਉਹ ਮਿੱਟੀ ਲਾ ਦੇਣੀ ਆ, ਜਰਾ ਘੱਟ ਤੇ ਮਿੱਟੀ ਲਾ ਦੇਣੀ ਆ, ਖੋਟ ਕੱਢ ਦੇਣੀ। ਇਵੇਂ ਹੀ ਗੁਰੂ ਸਿੱਖ ਦੀ ਕੰਡ ਛੰਡ ਕਰਕੇ ਕਾਟ ਕਰਦੇ ਨੇ। ਆਪਣੀ ਗੱਲ ਜਿਹੜੀ ਅੱਜ ਦੀ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਐਵੇਂ ਨਹੀਂ ਆਏ, ਕਾਹਦੇ ਲਈ ਆਏ? ਉਹਨਾਂ ਦਾ ਕੋਈ ਮਕਸਦ ਹੈ, ਮਕਸਦ ਸੀ, ਤੇ ਮਕਸਦ ਕੀ ਹੈ? ਦੁਸ਼ਟ ਸਭਨ ਕੋ ਮੂਲ ਉਪਾਰਨ, ਵਾਪਸ ਆਵਾ, ਸੰਤ ਉਬਾਰਨ, ਧਰਮ ਚਲਾਵਾ। ਦੁਸ਼ਟਤਾ ਨੂੰ ਰੋਕਣਾ ਹੈ, ਸੰਤਤਾ ਨੂੰ ਬਚਾਉਣਾ ਹੈ। ਦੁਸ਼ਟ ਰੁਕੇਗਾ, ਦੁਸ਼ਟਤਾ ਦਾ ਬਲ ਰੁਕੇਗਾ, ਸੰਤ ਪਲਰੇਗਾ, ਤੇ ਫਿਰ ਸੰਤ ਦੇ ਪਲਰਨ ਚੋਂ ਮਿਲੇਗਾ ਕੀ? ਜੋ ਸੰਤ ਕੋਲੋਂ ਮਿਲੇਗਾ ਉਹ ਮਿਲੇਗਾ ਧਰਮ, ਉਹ ਧਰਮ ਹੋਏਗਾ, ਉਹ ਧਰਮ ਹੋਏ, ਧਰਮ ਹੋਏਗਾ। ਅਸੀਂ ਇਸ ਤਰ੍ਹਾਂ ਤੁਕਾਂ ਦਾ ਜਾਂ ਇਹਨਾਂ ਵਿਆਖਿਆਵਾਂ ਨੂੰ ਇਸ ਢੰਗ ਨਾਲ ਲੈ ਬੈਠੇ ਹਾਂ ਕਿ ਗੁਰੂ ਗੋਬਿੰਦ ਸਿੰਘ ਜੀ ਨਵਾਂ ਧਰਮ ਚਲਾ ਦਿੱਤਾ, ਅਸੀਂ ਬਸ ਇੰਨੇ ਦੇ ਉੱਤੇ ਖੁਸ਼ ਹੋ ਗਏ। ਦੇਖੋ ਜੀ, ਗੁਰੂ ਗੋਬਿੰਦ ਸਿੰਘ ਨਵਾਂ ਧਰਮ ਚਲਾਤਾ, ਉਦੋਂ ਕਹਿੰਦੇ ਸੀ ਹਿੰਦੂ ਹੈ ਤੇ ਮੁਸਲਮਾਨ ਹੈ, ਗੁਰੂ ਸਾਹਿਬ ਤੀਸਰਾ ਪੰਥ ਚਲਾਤਾ, ਪੈਸਾ ਪੈ ਗੁਰਦਾਸ ਸਾਹਿਬ ਦੂਜੇ ਦੀ ਇੱਕ ਤੋਕਾ ਪਾ ਲੈ ਗਈ, ਤੀਸਰਾ ਪੰਥ ਚਲਾਏ ਨਾ, ਅਸੀਂ ਉਹਦਾ ਇੱਕ ਐਂਗਲ ਲੈ ਕੇ ਅਸੀਂ ਉੱਤੇ ਨਾਰੇ ਜਕਾਰੇ ਲਾਉਣ ਲੱਗ ਪਏ, ਉਹਦੀ ਗਹਿਰਾਈ 'ਚ ਨਹੀਂ ਗਏ। ਕਿਉਂਕਿ ਜਿਹੜੇ ਇਹੋ ਜਿਹੇ ਰਹੱਸਵਾਦੀ ਕਵੀ ਹੁੰਦੇ ਨੇ, ਬਹੁਤ ਗਹਿਰੇ ਹੁੰਦੇ ਨੇ, ਬਹੁਤ ਗਹਿਰੇ ਹੁੰਦੇ ਨੇ। ਇਹਨਾਂ ਦੇ ਉੱਪਰਲੇ ਅੱਖਰਾਂ ਦੇ ਅਰਥਾਂ 'ਚ ਕੁਛ ਨਹੀਂ ਹੁੰਦਾ। ਉੱਪਰਲੇ ਅੱਖਰੀ ਅਰਥ ਇੰਦੇ ਹੁੰਦੇ ਜਿਵੇਂ ਅਸੀਂ ਤਨ ਤੇ ਪਾਏ ਕੱਪੜੇ ਨੇ, ਅਸੀਂ ਸ਼ਾਮ ਨੂੰ ਲਾ ਕੇ ਪਰਾਂ ਕਰ ਦੇਣੇ ਨੇ। ਅਸੀਂ ਇਹਦੇ ਅੰਦਰ ਬਹੁਤ ਤੀਜੀ ਲੇਅਰ ਵਿੱਚ ਹਾਂ, ਜਿਵੇਂ ਸਰੀਰ ਤੇ ਕੱਪੜੇ ਨੇ, ਕੱਪੜਿਆਂ ਦੇ ਅੰਦਰ ਸਰੀਰ ਹੈ, ਸਰੀਰ ਦੇ ਅੰਦਰ ਮਨ ਹੈ, ਮਨ ਦੇ ਅੰਦਰ ਵਿਚਾਰ ਨੇ, ਵਿਚਾਰਾਂ ਦੇ ਅੰਦਰ ਮੈਂ ਹਾਂ। ਬਿਲਕੁਲ ਇਸੇ ਤਰ੍ਹਾਂ ਅੱਖਰਾਂ ਦੇ ਵਿੱਚ ਹੀ ਅਰਥ ਨੇ, ਵਿਚਾਰ ਨੇ, ਵਿੱਚ ਅੰਮ੍ਰਿਤ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਉਹ ਧਰਮ ਦਿੱਤਾ ਹੈ, ਉਹਨਾਂ ਦੇ ਬੱਚਨ ਨੇ ਧਰਮ ਚਲਾਵਣ, ਮੈਂ ਧਰਮ ਚਲਾਉਣਾ ਹੈ। ਤੇ ਧਰਮ ਆਪਾਂ ਕਿਹੜੇ ਸਮੇਂ ਇਸ ਪਾਸੇ ਚੋਂ ਨੇੜੇ ਆ ਜਾਂ ਕਿ ਵਿਸਤਾਰ ਬਹੁਤਾ ਨਾ ਹੋ ਜਾਏ, ਜਦੋਂ ਕੁਦਰਤੀ ਤੌਰ ਤੇ ਸਾਨੂੰ ਜਨਮ ਮਿਲਦਾ ਹੈ। ਗੁਰਬਾਣੀ 'ਚ ਇੱਕ ਬਚਨ ਹੈ, ਜਦੋਂ ਬਾਲਕ ਦਾ ਜਨਮ ਹੁੰਦਾ ਹੈ, ਉਸ ਜਨਮ ਦੇ ਸਮੇਂ ਜੋ ਸ਼ਬਦ ਪੜ੍ਹੇ ਜਾਂਦੇ ਨੇ, ਉਹਨਾਂ ਵਿੱਚੋਂ ਇੱਕ ਸ਼ਬਦ ਕਦੇ ਕਦੇ ਕੀਰਤਨੀ, ਸੁਕੜ ਕੀਰਤਨੀ ਹੈ, ਪੜ੍ਹਦੇ ਨੇ, ਵਧੀ ਵੇਲ ਬੋ ਪੀੜੀ ਚਾਲੀ, ਧਰਮ ਕਲਾ ਹਰ ਬੰਦ ਬਹਾਲੀ। ਹਰ ਜੀ ਦੇ ਅੰਦਰ ਕਰਤਾ ਪੁਰਖ ਨੇ ਜਦੋਂ ਜੀਵਨ ਕਲਾ ਪਾ ਦਿੱਤੀ ਹੈ, ਉਦੋਂ ਹੀ ਧਰਮ ਕਲਾ ਬੰਨ ਕੇ ਪਾ ਦਿੱਤੀ, ਉਦੋਂ ਹੀ ਬਿਠਾ ਦਿੱਤੀ, ਉਦੋਂ ਪਾ ਦਿੱਤੀ, ਬੰਨ ਕੇ, ਬੰਨ ਕੇ ਪਾਈ ਹੈ, ਧਰਮ ਕਲਾ ਹਰ ਬੰਦ ਬਹਾਲੀ, ਬੰਨ ਕੇ ਟਿਕਾ ਦਿੱਤੀ। ਹੁਣ ਬੱਝੀ ਹੋਈ ਧਰਮ ਕਲਾ ਨੂੰ ਅੱਜ ਕੱਲ ਸ਼ਬਦਾਵਲੀ ਸਮਝ ਆ ਜੇ, ਐਕਟੀਵੇਟ ਕਰਨਾ ਹੈ। ਜਿਵੇਂ ਅੱਜ ਕੱਲ ਕਿਸੇ ਨੂੰ ਅਸੀਂ ਬਾਜ਼ਾਰ ਚੋਂ ਕੋਈ ਚੀਜ਼ ਲੈ ਲੈਂਦੇ ਹਾਂ ਤੇ ਕਿਸੇ ਸਿਸਟਮ ਦੇ ਵਿੱਚ ਕਿਸੇ ਪ੍ਰੋਸੈਸ 'ਚ ਪਾ ਕੇ ਅਸੀਂ ਉਹਨੂੰ ਐਕਟੀਵੇਟ ਕਰ ਲੈਂਦੇ ਹਾਂ, ਤੇ ਜਦੋਂ ਉਹ ਸਾਡਾ ਸਿਸਟਮ ਨਾਲ ਜੁੜ ਕੇ ਨਿੱਕਾ ਜਿਹਾ ਪੁਰਜਾ ਐਕਟੀਵੇਟ ਹੋ ਜਾਂਦਾ ਹੈ, ਤੇ ਬਹੁਤ ਸਾਰੀ ਜਾਣਕਾਰੀ ਗਿਆਨ ਦੀ ਸਾਨੂੰ ਦੇਣ ਲੱਗ ਪੈਂਦਾ ਹੈ। ਬਿਲਕੁਲ, ਸਾਡਾ ਸਾਧਨ ਬਣ ਜਾਂਦਾ ਹੈ। ਇਵੇਂ ਹੀ ਕਰਤਾ ਪੁਰਖ ਨੇ ਸਾਡੇ ਅੰਦਰ, ਹਰ ਬੱਚੇ ਦੇ ਅੰਦਰ ਇੱਕ ਸੰਭਾਵਨਾ ਪਾ ਦਿੱਤੀ ਹੈ। ਜਦੋਂ ਕੋਈ ਸਮਝਣਾ ਹੋਰ ਹੋਵੇ ਤੇ ਆਪਣੇ ਵੇਲਾ ਜਿਹਦਾ ਚਰਚਾ ਪਾਤਸ਼ਾਹ ਕੀਤਾ, ਵਧੀ ਵੇਲ, ਜਦੋਂ ਕੋਈ ਪੱਤਾ ਕਿਸੇ ਵੇਲ ਚੋਂ ਫੁੱਟਦਾ ਹੈ ਤੇ ਹਰ ਪੱਤੇ ਦੇ ਤੇ ਵੇਲ ਦੇ ਦਰਮਿਆਨ, ਜਿਹਨੂੰ ਅਸੀਂ ਪੰਜਾਬੀ 'ਚ ਇੱਕ ਅੱਖ ਕਹਿੰਦੇ ਹਾਂ, ਅੱਖ, ਜੀ ਬਿਲਕੁਲ, ਉਹ ਇੱਕ ਨੁਕਤਾ ਕੁਦਰਤ ਨੇ ਪਾ ਦਿੱਤਾ ਹੈ। ਉੱਥੇ ਸੰਭਾਵਨਾ ਹੈ ਕਿ ਨਵੀਂ ਵੇਲ ਦੀ ਲੱਗਰ ਫੁੱਟੇ, ਫੁੱਟੇ ਸੰਭਾਵਨਾ ਹੈ, ਫੁੱਟੇ ਨਾ ਫੁੱਟੇ ਉਹ ਅਲੱਗ ਬਾਤ ਹੈ,
ਸੰਭਾਵਨਾ ਹੈ, ਸੰਭਾਵਨਾ ਹੈ ਕਿ ਇਸ ਲਗਰ ਚੋਂ ਇਹ ਪੱਤਾ ਫੁੱਟਿਆ, ਇਸ ਮੁਕਾਮ ਤੋਂ, ਇਸ ਅੱਖ ਤੋਂ, ਇੱਕ ਗਰਭ ਤੋਂ ਇੱਕ ਨਵੀਂ ਵੇਲ ਫੁੱਟ ਸਕਦੀ ਹੈ, ਔਰ ਜੋ ਨਵੀਂ ਲਗਰ ਫੁੱਟੇਗੀ ਉਹ ਮੂਲ ਵੇਲ ਤੋਂ ਵੱਡੀ ਵੀ ਹੋ ਸਕਦੀ ਹੈ। ਸੰਭਾਵਨਾ ਹੈ, ਬਿਲਕੁਲ ਸੰਭਾਵਨਾ। ਇਸੇ ਤਰ੍ਹਾਂ ਹਰ ਮਨੁੱਖ ਦੇ ਸਾਡੇ ਤੁਹਾਡੇ ਜਨਮ ਦੇ ਨਾਲ ਕਰਤਾ ਪੁਰਖ ਨੇ ਸਾਡੇ ਹਿਰਦੇ 'ਚ ਸੰਭਾਵਨਾ ਪਾ ਦਿੱਤੀ ਹੈ ਕਿ ਇਹਦੇ 'ਚੋਂ ਹਰੀ ਪ੍ਰਗਟ ਹੋਏਗਾ। ਹੋ ਸਕਦਾ ਹੈ ਨਾ ਹੋਵੇ, ਸੌ ਵਾਰ ਨਾ ਹੋਵੇ, ਹੋਵੇ ਤੇ ਇੰਨਾ ਵਿਸ਼ਾਲ ਵੀ ਹੋ ਸਕਦਾ ਹੈ ਕਿ ਜਿਸ ਮੰਡਲ 'ਚੋਂ ਇਹ ਜਨਮਿਆ ਹੈ ਉਸ ਤੋਂ ਕਈ ਗੁਣਾ ਵੱਡਾ ਵੀ ਹੋ ਸਕਦਾ ਹੈ। ਬਿਲਕੁਲ, ਆਪਾਂ ਦੇਖਦੇ ਹਾਂ ਕਿ ਰਾਮਾਦਾਨ ਜੀ ਉਹਨੇ ਵਿਖਿਆਤ ਨਹੀਂ ਹੋਏ ਜਿੰਨੇ ਕਬੀਰ ਸਾਹਿਬ ਹੋ ਗਏ, ਉਸ ਫੁੱਟੇ ਤਾਂ ਉਸੇ ਸ਼ਾਖ ਚੋਂ, ਉੱਥੋਂ ਰਾਮਾਨੰਦ ਦੀ ਸ਼ਾਖ ਚੋਂ ਰਵਿਦਾਸ ਸਾਹਿਬ ਨੇ, ਕਬੀਰ ਸਾਹਿਬ ਨੇ, ਬੇਅੰਤ ਭਗਤ ਨੇ। ਅੱਜ ਚਲੋ ਤੁਸੀਂ ਗੱਲ ਹੀ ਕੀਤੀ ਕਬੀਰ ਸਾਹਿਬ ਦੀ, ਅੱਜ ਸਾਡੇ ਕੋਲ 15 ਭਗਤਾਂ ਚੋਂ ਬਹੁਤੇ ਭਗਤ ਰਾਮਾਨੰਦ ਜੀ ਦੇ ਸਿੱਖ ਸ਼ਾਗਿਰਦ ਨੇ। ਫਿਰ ਰਾਮਾਨੰਦ ਜੀ ਦੇ ਸ਼ਬਦ ਗਿਣੇ ਚੁਣੇ, ਬਿਲਕੁਲ ਗਿਣਤੀ ਟਿਪਸ ਇੱਕ, ਤੇ ਬਾਬਾ ਕਬੀਰ ਸਾਹਿਬ ਦਾ ਇੰਨਾ ਸੰਗ੍ਰਹਿ ਕਿ ਪੜ੍ਹਦੇ ਦਿਹਾੜੀ ਲੱਗਦੀਆਂ। ਸੰਭਾਵਨਾ ਹੈ ਨਾ ਕਿ ਵਿਸਤਾਰ ਉੱਤੋਂ ਬਹੁਤਾ ਵੀ ਹੋ ਸਕਦਾ ਹੈ। ਇਸ ਉਹ ਹੋਈ ਧਰਮ ਕਲਾ ਸਾਡੇ ਅੰਦਰ ਕਰਤੇ ਨੇ ਜੋ ਪਾਈ ਹੈ, ਉਸ ਧਰਮ ਕਲਾ ਨੂੰ ਹੀ ਗੁਰੂ ਸਾਹਿਬ ਕਹਿੰਦੇ ਨੇ ਮੈਂ ਚਲਾਉਣਾ ਹੈ। ਏਕੋ ਧਰਮ ਦ੍ਰਿੜ ਹੈ ਸੱਚ ਕੋਈ, ਪਹਿਲੀ ਪਾਤਸ਼ਾਹ ਦੇ ਬਚਨ ਹੈ ਕਿ ਸਮਾਂ ਲੱਗੇ ਰਾਗ ਬਸੰਤ ਵਿੱਚ ਹੈ। ਏਕੋ ਧਰਮ ਦ੍ਰਿੜ ਹੈ ਸੱਚ ਕੋਈ, ਇੱਕੋ ਹੀ ਧਰਮ ਹੈ, ਉਹ ਸੱਚ ਧਰਮ ਹੈ, ਸੱਤ ਧਰਮ ਹੈ, ਉਹਨੂੰ ਹੀ ਦ੍ਰਿੜ ਕਰਨਾ ਹੈ, ਔਰ ਉਹੀ ਧਰਮ ਪਾਤਸ਼ਾਹ ਦਸ਼ਮੇਸ਼ ਕੇ ਦਿਨ ਮੈਂ ਚਲਾਉਣਾ ਹੈ ਭਾਈ। ਇਹੀ ਸਰਵ ਧਰਮ ਹੈ, ਸ੍ਰਿਸ਼ਟ ਧਰਮ ਹੈ, ਔਰ ਉਸ ਧਰਮ ਨੂੰ ਚਲਾਉਣ ਵਾਸਤੇ ਜੋ ਸਾਡੇ ਹਿਰਦਿਆਂ ਦੇ ਵਿੱਚ ਠਹਿਰ ਚੁੱਕਾ ਹੈ, ਜੰਮ ਚੁੱਕਾ ਹੈ, ਬੰਦ ਹੋ ਚੁੱਕਾ ਹੈ ਸਾਡੇ, ਉਹਨੂੰ ਅਸੀਂ ਚਲਾਉਣਾ ਹੈ। ਜਿਵੇਂ ਅਸਾਂ ਗਾਥਾਵਾਂ 'ਚ ਪੜ੍ਹਿਆ ਨਾ ਕਿ ਸਾਈਂ ਭੀਖਣ ਸ਼ਾਹ ਜੀ ਕੁੱਜੀਆਂ ਲੈ ਕੇ ਮਹਾਰਾਜ ਦੇ ਕੇ ਪੇਸ਼ ਕਰਦੇ ਨੇ, ਬਿਲਕੁਲ ਗਾਥਾ ਨੂੰ ਅਸੀਂ ਜਦੋਂ ਸੁਣਾਉਂਦੇ ਤਾਂ ਰਸਤਾ ਇੱਕ ਬਣਦੀ ਹੈ, ਪਰ ਉਹਦੇ ਕਿਤੇ ਗਹਿਰੇ ਸੰਕਲਪ ਨੂੰ ਦੇਖੀਏ। ਸਾਈਂ ਜੀ ਨੇ ਦੋ ਕੁੱਜੀਆਂ ਰੱਖੀਆਂ ਨੇ ਤੇ ਕੁੱਜੀਆਂ 'ਚੋਂ ਇੱਕ ਕੁੱਜੀ 'ਚ ਪਾਣੀ ਹੈ ਤੇ ਇੱਕ 'ਚ ਦੁੱਧ ਹੈ, ਤੇ ਉਹਨਾਂ ਕਿਹਾ ਵੀ ਪਾਣੀ ਕਾਹਦਾ ਤੇ ਦੁੱਧ ਕਾਹਦਾ ਜੀ? ਕਹਿਣ ਲੱਗੇ ਜੀ ਪਾਣੀ ਪ੍ਰੈਸ਼ਰ ਨੂੰ, ਅੱਜ ਸ਼ਬਦਾਵਲੀ ਮੈਂ ਔਰਤਾਂ ਪ੍ਰੈਸ਼ਰ ਨੂੰ, ਬੰਦਿਸ਼ ਨੂੰ ਸਵੀਕਾਰ ਕਰਦਾ ਹੈ। ਇਸਲਾਮ ਧਰਮ ਜਿਹੜਾ ਸ਼ਰੀਅਤ ਦੀ ਬੰਦਿਸ਼ 'ਤੇ ਪਹਿਰਾ ਦਿੰਦਾ, ਤੇ ਜੋ ਹਿੰਦੂ ਧਰਮ ਹੈ ਉਹ ਪਵਿੱਤਰਤਾ ਦੀ ਗੱਲ ਕਰਦਾ ਹੈ। ਇਸ ਕਰਕੇ ਇੱਕ ਕੁੱਜੀ ਜੋ ਦੁੱਧ ਵਾਲੀ ਹੈ ਇਹ ਹੈ ਹਿੰਦੂਆਂ ਦੀ, ਆਹ ਜੋ ਦੂਜੀ ਕੁੱਜੀ ਮੇਰੇ ਹੱਥ ਵਿੱਚ ਹੈ ਪਾਣੀ ਵਾਲੀ ਇਹ ਇਸਲਾਮ ਵਾਲੀ, ਤੇ ਜੇ ਮਹਾਰਾਜ ਆਹ ਜੋ ਜੋਤ ਰੂਪ ਨੇ ਜੇ ਇਹ ਕੁੱਜੀ ਛੂਣਗੇ ਤੇ ਇਹ ਉਹਨਾਂ ਦੇ ਮਦਦਗਾਰ, ਉਹਨਾਂ ਦੇ ਸਹਾਇਕ ਹੋਣਗੇ। ਸਾਖੀਕਾਰਾਂ ਨੇ ਸਾਨੂੰ ਵਡੇਰਿਆਂ ਦੱਸਿਆ ਕਿ ਮਹਾਰਾਜ ਨੇ ਦੋਨੋਂ ਕੁੱਜੀਆਂ ਛੂ ਲਈਆਂ, ਫਿਰ ਆਪਣੇ ਪਾਵਨ ਚਰਨ ਦੀ ਚਲਾਇਮਾਨਤਾ ਨਾਲ ਦੋਨੋਂ ਰੁੜ ਵੀ ਦਿੱਤੀਆਂ, ਤੇ ਜਦੋਂ ਉਹ ਸਾਰੇ ਇੱਕ ਨਿੱਕੇ ਜਿਹੇ ਘਟਨਾ ਕਰਮ ਨੂੰ ਮੁਰੀਦਾਂ ਨੇ ਸਾਈਂ ਭੀਖਣ ਸ਼ਾਹ ਨੂੰ ਪੁੱਛਿਆ ਤੇ ਸਾਈਂ ਕਹਿਣ ਲੱਗੇ ਕਿ ਮੈਨੂੰ ਜੋ ਸਮਝ ਆਈ ਹੈ, ਕਿਉਂਕਿ ਮੈਂ ਜੋ ਪੁੱਛਿਆ ਬੋਲ ਕੇ ਤੇ ਪੁੱਛਿਆ ਨੀ, ਔਰ ਚਲੋ ਜੋ ਧਾਰਮਿਕ, ਜਿਵੇਂ ਆਪਾਂ ਧਾਰਮਿਕ ਸ਼ਬਦ ਵਰਤ ਲੈਂਦੇ ਹਾਂ, ਧਰਮ ਦਾ ਗਿਆਨ ਕਦੇ ਵੀ ਬੋਲ ਕੇ ਨਾ ਪੁੱਛਿਆ ਜਾ ਸਕਦਾ ਹੈ ਤੇ ਨਾ ਬੋਲ ਕੇ ਦਿੱਤਾ ਜਾ ਸਕਦਾ। ਬਿਲਕੁਲ, ਆ ਜਿਤਨਾ ਲੋਕ ਬੋਲ ਕੇ ਪੁੱਛਦੇ ਨੇ ਤੇ ਬੋਲ ਕੇ ਦਿੰਦੇ ਨੇ, ਇਹਦਾ ਧਰਮ ਗਿਆਨ ਨਾ ਮਿਲਦਾ ਹੈ ਤੇ ਨਾ ਲੈ ਸਕਦਾ, ਕਿਉਂਕਿ ਇਹ ਤੇ ਚੁੱਪ ਦੀ ਗੱਲ ਹੈ। ਚੁੱਪ ਕਰਕੇ ਪੁੱਛਿਆ ਜਾਂਦਾ, ਚੁੱਪ ਕਰਕੇ ਸੁਣਿਆ ਜਾਂਦਾ, ਚੁੱਪ ਕਰਕੇ ਲਿਆ ਜਾਂਦਾ, ਇਹ ਅਬੋਲ ਹੈ। ਜੇ ਅਬੋਲ ਜਿੱਥੇ ਅਬੋਲ ਅਵਸਥਾ ਹੈ, ਤੇ ਸਾਈਂ ਨੇ ਅਬੋਲ ਅਵਸਥਾ ਪੁੱਛਿਆ ਕੀ ਹੈ, ਉਹਨਾਂ ਦੱਸਤਾ ਇਹ ਨਿਗਾਹਾਂ ਦਾ ਖੇਲ ਹੁੰਦਾ ਹੈ। ਨਿਗਾਹ ਦੇ ਨਾਲ ਦੱਸਿਆ ਕਿ ਭਾਈ ਜਿਹਨੂੰ ਤੂੰ ਧਰਮ ਕਹਿ ਬੈਠਾ ਤੂੰ ਕੁੱਜੀਆਂ ਲੈ ਕੇ ਆਇਆ, ਤੇ ਧਰਮ ਕੁੱਜੀਆਂ ਦਾ ਵਿਸ਼ਾ ਨਹੀਂ ਹੈ, ਧਰਮ ਨੂੰ ਕੁੱਜੀਆਂ ਚੋਂ ਬਾਹਰ ਕੱਢ। ਕਿਹੜੀਆਂ ਕੁੱਜੀਆਂ ਚੋਂ? ਆਪਣੇ ਦਿਲ ਦੀਆਂ ਕੁੱਜੀਆਂ ਚੋਂ ਬਾਹਰ ਕੱਢ। ਧਰਮ ਦਿਲ ਦੀਆਂ ਕੁੱਜੀਆਂ ਚ ਨਹੀਂ, ਧਰਮ ਤੇ ਇੱਕ ਬਹਾਓ ਵਾਂਗ ਰੁੜਨਾ ਚਾਹੀਦਾ, ਇੱਕ ਦਰਿਆਓ ਵਾਂਗ ਚੜਨਾ ਚਾਹੀਦਾ। ਧਰਮ ਤੇ ਇੱਕ ਦਰਿਆਓ ਹੈ, ਇਹਨੂੰ ਬੰਦਿਸ਼ਾਂ ਦੇ ਵਿੱਚ ਨਾ ਰੱਖ। ਇਹ ਬੰਦਿਸ਼ਾਂ ਚ ਨਹੀਂ ਹੁੰਦਾ, ਬਸ ਇਹਦਾ ਤੇ ਬੰਦਿਸ਼ਾਂ ਚ ਨਾ ਰੱਖ। ਇਹਦੀ ਇੱਕ ਮੰਜ਼ਿਲ ਹੈ, ਜਿਵੇਂ ਦਰਿਆਓ ਦੀ ਮੰਜ਼ਿਲ ਹੈ ਨਾ, ਇਵੇਂ ਧਰਮ ਦੀ ਇੱਕ ਮੰਜ਼ਿਲ, ਤੇ ਮੰਜ਼ਿਲ ਕਿਹੜੀ ਹੈ? ਦਰਿਆਓ ਦੀ ਮੰਜ਼ਿਲ ਸਾਗਰ ਹੈ,
ਤੇ ਧਰਮ ਦੀ ਮੰਜ਼ਿਲ ਸ਼ਿਵ ਸਾਗਰ ਹੈ। ਜਿਹੜਾ ਦਰਿਆ ਚ ਮਿਲ ਗਿਆ ਉਹ ਸਮੁੰਦਰ ਤੱਕ ਜ਼ਰੂਰ ਪਹੁੰਚੇਗਾ, ਤੇ ਜਿਹੜਾ ਧਰਮ ਤੱਕ ਪਹੁੰਚ ਬਣਾ ਬੈਠਾ ਉਹ ਪਰਮਾਤਮਾ ਤੱਕ ਜ਼ਰੂਰ ਪਹੁੰਚੇਗਾ। ਬਿਲਕੁਲ ਇਹੀ ਮੰਜ਼ਿਲ ਭਈ ਪ੍ਰਾਪਤ ਮਾਨਕ ਦੇ ਹੋਰੀ ਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਹ ਸਿਰਫ ਕਹਿਣ ਦੀ ਗੱਲ ਨਹੀਂ ਹੈ, ਇਹ ਚੱਲਣ ਦੀ ਗੱਲ ਤੇ ਪਾਉਣ ਦੀ ਗੱਲ। ਇਹ ਧਰਮ ਜੀ ਜੋ ਸਾਡੇ ਅੰਦਰ ਅਟਕਿਆ ਪਿਆ ਇਹ ਧਰਮ ਪਾਤਸ਼ਾਹ ਦਸ਼ਮੇਸ਼ ਕਹਿੰਦੇ ਮੈਂ ਚਲਾਉਣਾ। ਸੰਤ ਕਾ ਮਾਰਗ ਧਰਮ ਕੀ ਪੌੜੀ, ਧਰਮ ਪੌੜੀ ਹੈ ਪੌੜੀ ਤੇ ਸੰਤ ਦੇ ਮਾਰਗ ਤੋਂ ਮਿਲਣੀ ਹੈ। ਐਵੇਂ ਕਹਿ ਜੇ ਗਿਆਨ ਚ ਜਾਣਕਾਰੀ ਮਿਲੇਗੀ ਚੰਗੀ ਗੱਲ ਹੈ, ਅਸੀਂ ਉਹਦੇ ਵਿਰੋਧੀ ਤਾਂ ਨਹੀਂ ਹਾਂ, ਪਰ ਧਰਮ ਸੰਤ ਦੇ ਹਿਰਦੇ ਚੋਂ ਮਿਲੇਗਾ, ਉਸ ਹਿਰਦੇ ਚੋਂ ਸੰਤ ਚੋਂ ਜਿਸ ਨੂੰ ਗੁਰੂ ਵਿਚਾਰੇ ਨੇ, ਉੱਥੇ ਧਰਮ ਹੈ। ਉੱਥੋਂ ਅੱਜ ਵੀ ਜੀਵਨ ਰੁਮਕਦਾ ਹੈ ਸੰਤ ਦੇ ਕੋਲ, ਬਾਕੀ ਥਾਂ ਤੇ ਖੁਸ਼ਕੀ ਜੀਵਨ ਵਿਚਾਰਾ ਬੇਜਾਨ ਜਿਹਾ ਹੋਇਆ, ਜਿਵੇਂ ਰੇਗਿਸਤਾਨ ਚ ਕੋਈ ਜੀਵ ਭਟਕ ਜਾਏ ਤੇ ਰੁੜ ਰੁੜ ਕੇ ਤੜਪ ਤੜਪ ਕੇ ਮਰਦਾ ਹੈ। ਸਾਡੀ ਬਹੁਤੇ ਜੀ ਦੀ ਉਹ ਹਾਲਤ ਹੋ ਗਈ ਹੈ, ਪਰ ਕਿਤੇ ਸੰਤ ਹੈ ਉਹ ਕੋਈ ਜੀਵਨ ਰੁਮਕਦਾ ਹੈ, ਜੀਵਨ ਪੱਲਰਦਾ ਹੈ, ਉਹ ਦਸ਼ਮੇਸ਼ ਕਹਿੰਦੇ ਨੇ ਮੈਂ ਧਰਮ ਚਲਾਵਣ, ਉਹ ਧਰਮ ਚਲਾਉਣਾ, ਨਾ ਕਿ ਆ ਧਰਮ ਜਿਹਦੀ ਵਿਆਖਿਆ ਆਪਾਂ ਕਰ ਬੈਠੇ ਹਾਂ। ਬਿਲਕੁਲ ਇਹ ਅਧਿਆਤਮ ਮੰਡਲ ਦਾ ਅਧਿਆਤਮ ਮਾਰਗ ਦੀਆਂ ਮੰਜ਼ਲਾਂ ਦੀ ਗੱਲ ਹੈ, ਉਹ ਮੰਜ਼ਲਾਂ ਜਿਹਦੀ ਗਵਾਹੀ ਸਭ ਤੋਂ ਪਹਿਲਾਂ ਸਾਈਂ ਭੀਖਣ ਸ਼ਾਹ ਨੇ ਭਰ ਦਿੱਤੀ ਹੈ। ਅੱਗੇ ਵੀ ਵੈਸੇ ਸੰਗਤ ਜੀ ਬੜੀ ਵਾਰੀ ਆਪਾਂ ਇਹ ਵਿਚਾਰ ਕਰ ਚੁੱਕੇ, ਪਰ ਇਹ ਵਿਚਾਰ ਇੰਨਾ ਦਿਲ ਨੂੰ ਖਿੱਚ ਪਾਉਂਦਾ ਕਿ ਗੁਰੂ ਕਲਗੀਧਰ ਪਾਤਸ਼ਾਹ ਤੁਸੀਂ ਸਾਈਂ ਭੀਖਣ ਸ਼ਾਹ ਦੀ ਚੋਣ ਕਿਉਂ ਕੀਤੀ? ਇਹ ਬੜਾ ਵਿਚਿੱਤਰ ਜਿਹਾ ਸਵਾਲ ਮਨ ਦੇ ਅੰਦਰ ਰੁਮਕਦਾ। ਦਰਅਸਲ ਹੋਰ ਕਿੰਨੇ ਬ੍ਰਹਮ ਗਿਆਨੀ ਹੋਣਗੇ, ਸਿੱਖ ਜਗਤ 'ਚ ਵੀ ਹੋਣਗੇ, ਦੂਸਰੇ 'ਚ ਵੀ ਹੋਣਗੇ, ਤੁਸੀਂ ਇਹ ਜਿਹੜਾ ਕੁਝੀਆਂ 'ਚੋਂ ਸਾਨੂੰ ਬਾਹਰ ਕੱਢਣ ਦੀ ਜਿਹੜੀ ਸਾਨੂੰ ਗਿਆਨ ਦਿੱਤਾ, ਮੈਂ ਸਮਝਦਾ ਗਿਆਨੀ ਜੀ ਅੱਜ ਆਪ ਜੀ ਥੋੜ੍ਹਾ ਜਿਹਾ ਹੋਰ ਵਿਸਤਾਰ ਇਹਦੇ 'ਤੇ। ਦਰਅਸਲ ਇੱਕ ਵਿਧਾਨ ਹੈ ਕੁਦਰਤ ਦਾ ਵਿਧਾਨ, ਉਸਨੇ ਹਰ ਜੀ ਨੂੰ ਚੁਣਿਆ ਹੋਇਆ, ਹਰ ਜੀ ਨੂੰ ਉਸਨੇ ਕਿਸੇ ਖਾਸ ਗੱਲ ਤੋਂ ਉੱਥੇ ਆ ਕੇ ਨਾ ਮਕਸਦ ਲਈ ਭੇਜੇ। ਜੇ ਪਾਤਸ਼ਾਹ ਆਪ ਕਿਸੇ ਖਾਸ ਮਕਸਦ ਲਈ ਆਏ ਨੇ ਤੇ ਜਿਤਨੇ ਉਹਨਾਂ ਦੇ ਆਲੇ ਦੁਆਲੇ ਜਾਂ ਹੁਣ ਤੱਕ ਜਾਂ ਪਹਿਲਾਂ ਤੱਕ ਜੀਵ ਨੇ, ਇਹਨਾਂ ਦਾ ਵੀ ਖਾਸ ਮਕਸਦ ਹੈ। ਇਸ ਨੂੰ ਸਰਲਤਾ ਨਾਲ ਸਮਝਣਾ ਹੋਵੇ, ਜਿਵੇਂ ਅੱਜ ਦਾ ਜ਼ਮਾਨਾ ਸਕਰੀਨ ਦਾ ਜ਼ਮਾਨਾ ਹੈ, ਹਰ ਕੋਈ ਬੰਦਾ ਸਕਰੀਨ 'ਤੇ ਦੇਖਦਾ ਹੈ, ਅਸੀਂ ਤਸਵੀਰ ਕਹੀਏ, ਪਿਕਚਰ ਕਹੀਏ, ਨਾਟਕ ਕਹੀਏ, ਯੋਗ ਵੀ ਕਹੀਏ, ਉਹਦੇ ਵਿੱਚ ਹਰ ਇੱਕ ਬੰਦਾ ਆਉਂਦਾ ਸਟੇਜ 'ਤੇ, ਕੁਝ ਖਾਸ ਕੰਮ ਕਰਦਾ, ਚਲਾ ਜਾਂਦਾ। ਬਿਲਕੁਲ ਇਹ ਵੀ ਇੱਕ ਯਾਤਰਾ ਹੈ, ਜਿਵੇਂ ਜਨਮ ਤੋਂ ਲੈ ਕੇ ਸਵਾਸ ਤਿਆਗਣ ਦੀ ਇੱਕ ਯਾਤਰਾ ਹੈ, ਪਰ ਉਸ ਸਮੇਂ ਦੇ ਦੌਰਾਨ ਤੁਸੀਂ ਕਿੱਥੇ ਤੱਕ ਪਹੁੰਚਦੇ ਹੋ, ਉਹ ਸਵਾਸਾਂ ਦੀ ਪੂੰਜੀ ਨੂੰ ਕਿਵੇਂ ਖਰਚ ਕਰਦੇ ਹੋ, ਕੀ ਪ੍ਰਾਪਤੀ ਹੈ, ਤੁਹਾਡਾ ਟਾਰਗੇਟ ਕੀ ਬਣਦਾ, ਤੁਸੀਂ ਉਸ ਤੁਸੀਂ ਕਿਹੜਾ ਇਗਜ਼ਾਮ ਦਿੰਦੇ ਹੋ ਅਤੇ ਉਹਦੇ 'ਚ ਕਿੰਨੇ ਫੀਸਦ ਮਾਰਕਸ ਲੈ ਕੇ ਪਾਸ ਹੁੰਦੇ ਹੋ, ਕਿੱਥੋਂ ਤੱਕ ਪਹੁੰਚਦੇ ਹੋ, ਇਹ ਸਾਰਾ। ਕਿਉਂਕਿ ਆਪਾਂ ਕਈ ਵਾਰੀ ਦੇਖਦੇ ਹਾਂ ਇੱਕ ਹੀ ਕਲਾਸ ਹੁੰਦੀ ਹੈ, ਇੱਕ ਹੀ ਟੀਚਰ ਹੁੰਦਾ ਹੈ, ਅਤੇ 25-30-50 ਬੱਚੇ ਉਸੇ ਟੀਚਰ ਕੋਲ ਸਿੱਖਿਆ ਲੈ ਰਹੇ ਹੁੰਦੇ ਨੇ, ਟੀਚਰ ਉਹੀ ਸਬਜੈਕਟ ਪੜ੍ਹਾਉਂਦਾ, ਉਹੀ ਲੈਕਚਰ ਦਿੰਦਾ ਸਾਰਿਆਂ ਨੂੰ, ਪਰ ਕੋਈ ਜਿਹੜਾ ਉਹ 95% 'ਤੇ ਚੱਲ ਜਾਂਦਾ ਅਤੇ ਕੋਈ 75% 'ਤੇ, ਅਤੇ ਕੋਈ 40% ਵਾਲਾ ਵੀ ਕਿਤੇ ਰਹਿ ਜਾਂਦਾ ਕਿਸੇ ਵੇਲੇ। ਇਹੀ ਇਹ ਸਾਡੀ ਸਾਰਿਆਂ ਦੀ ਹਾਲਤ ਹੈ ਜੀ। ਅੱਜ ਸਾਰੇ ਜੀ ਜੋ ਕਿਸੇ ਕਦੇ ਕਦੇ ਸਵੈਸ ਕਰਦੇ ਬਰਾਬਰ ਬਰਾਬਰ ਹੋ ਹੀ ਨਹੀਂ ਸਕਦੇ, ਕਦੇ ਵੀ ਇੱਕ ਸਮਾਨ ਬਰਾਬਰ ਨਹੀਂ ਹੋ ਸਕਦੇ, ਅੱਗੇ ਪਿੱਛੇ ਹੋਵਾਂਗੇ ਜੀ। ਜਿਵੇਂ ਅਸੀਂ ਸਾਰੇ ਬਹੁਤੇ ਜੀ ਉਮਰ ਕਰਕੇ ਅੱਗੇ ਪਿੱਛੇ ਹਾਂ, ਵਿਦਿਆ ਕਰਕੇ ਅੱਗੇ ਪਿੱਛੇ ਹਾਂ, ਅਰਥ ਕਰਕੇ ਅੱਗੇ ਪਿੱਛੇ ਹਾਂ, ਤਜੁਰਬੇ ਕਰਕੇ ਅੱਗੇ ਪਿੱਛੇ, ਇਸੇ ਤਰ੍ਹਾਂ ਅਧਿਆਤਮ ਦੀ ਪੌੜੀਆਂ ਕਰਕੇ ਵੀ ਅੱਗੇ ਪਿੱਛੇ ਹਾਂ। ਉਸੇ ਮੁਤਾਬਕ ਉਹਨੂੰ ਅੱਜ ਕੱਲ੍ਹ ਸ਼ਬਦ ਕਿ ਯੋਗਤਾ, ਉਸ ਯੋਗਤਾ ਦੇ ਮੁਤਾਬਕ ਹੀ ਜੇ ਮੈਂ ਗੱਲ ਕਰ ਰਿਹਾ ਸਾਂ। ਤੁਸੀਂ ਸਵਾਲ ਪੁੱਛਿਆ ਸੀ ਕਿ ਸਾਈਂ ਜੀ ਨੂੰ ਕਿਉਂ ਚੁਣਿਆ ਗਿਆ ਜੀ, ਬਿਲਕੁਲ ਕਿਉਂਕਿ ਜਦੋਂ ਅਸੀਂ ਇਹਨੂੰ ਸਮਝਣਾ ਹੋਇਆ ਤਾਂ ਮੈਂ ਫਿਰ ਦੁਹਰਾ ਦਿਆਂ, ਅਸੀਂ ਕਿਸੇ ਜਿਨ੍ਹਾਂ ਨੇ ਥੀਏਟਰ ਕੀਤਾ ਹੈ ਜਾਂ ਅੱਜ ਕੱਲ੍ਹ ਫਿਲਮ ਦੇਖਦੇ ਸਾਰੇ ਸੀ, ਡਾਇਰੈਕਟਰ ਕਿਸ ਤੋਂ ਕੀ ਕੰਮ ਲੈਂਦਾ ਹੈ? ਹੋ ਸਕਦਾ ਕੋਈ ਬੰਦਾ ਬੜਾ ਸੋਹਣਾ ਹੋਵੇ, ਬੜਾ ਅਮੀਰ ਹੋਵੇ, ਪਰ ਉਹਨੂੰ ਡਾਇਰੈਕਟਰ ਉਹਨੂੰ ਰਾਜੇ ਦਾ ਅਤੇ ਹੀਰੋ ਦਾ ਰੋਲ ਨਹੀਂ ਦਿੰਦਾ,
ਉੱਥੇ ਜੋ ਰੋਲ ਮਿਲਦਾ ਹੈ ਉਹ ਸਰੀਰ ਦੇ ਬਲ ਕਰਕੇ ਤੇ ਪਿਛਲੀ ਅਮੀਰੀ ਕਰਕੇ ਨਹੀਂ, ਉਹਦੀ ਯੋਗਤਾ ਕਰਕੇ ਮਿਲਦਾ ਹੈ ਜੀ। ਉਹਦੀ ਆਰਟ ਕਿਤਨੀ ਕਿਤਨਾ ਯੋਗ ਹੈ ਉਸ ਕਰੈਕਟਰ ਨੂੰ, ਖਾਸ ਕਰਕੇ ਦੂਜੀ ਗੱਲ ਹੁੰਦੀ ਹੈ ਉਸ ਕਰੈਕਟਰ ਨੂੰ ਉਹ ਕਿੰਨੀ ਬਾਖੂਬੀ ਨਿਭਾ ਸਕਦਾ, ਕੀ ਉਹ ਉਸ ਕਰੈਕਟਰ ਦੇ ਯੋਗ ਹੈ। ਇਹ ਅਸੀਂ ਬਾਹਰਲੀ ਸਕਰੀਨਾਂ ਚੋਂ ਥੀਏਟਰ ਚੋਂ ਤੇ ਦੇਖਦੇ ਹਾਂ, ਪਰ ਸਾਨੂੰ ਵੀ ਪਤਾ ਹੈ ਕਿ ਜਿਸ ਬੰਦੇ ਨੂੰ ਥੀਏਟਰ ਤੇ ਰਾਜਾ ਬਣਾ ਕੇ ਬਿਠਾਇਆ ਹੁੰਦਾ ਉਹ ਅਸਲ ਵਿੱਚ ਰਾਜਾ ਨਹੀਂ ਹੁੰਦਾ, ਜਿਹਨੂੰ ਭਿਖਾਰੀ ਬਣਾ ਕੇ ਖੜਾ ਕੀਤਾ ਗਿਆ ਉਹ ਅਸਲੀਅਤ ਵਿੱਚ ਭਿਖਾਰੀ ਨਹੀਂ ਹੁੰਦਾ। ਜੋ ਥੀਏਟਰ ਵਿੱਚ ਆਮ ਉਸ ਨੂੰ ਲੜ ਰਹੇ ਨੇ ਉਹ ਦੁਸ਼ਮਣ ਨਹੀਂ ਹੁੰਦੇ, ਥੀਏਟਰ ਤੋਂ ਪਿੱਛੇ ਇਕੱਠੇ ਬੈਠਦੇ ਨੇ, ਪਰ ਡਾਇਰੈਕਟਰ ਦੇ ਹੁਕਮ ਮੁਤਾਬਕ, ਜਿਵੇਂ ਆਪਾਂ ਸਿਸਟਮ ਕਹਿ ਦਿੰਦੇ ਹਾਂ, ਇਸ ਨੂੰ ਗੁਰਬਾਣੀ ਚ ਹੁਕਮ ਕਿਹਾ। ਅਸੀਂ ਤੁਸੀਂ ਹੋ ਸਕਦਾ ਇੱਥੇ ਵਿਰੋਧੀ ਲੜਦੇ ਹਾਂ, ਵਿਰੋਧੀ ਭਾਸ਼ਾ ਬੋਲਦੇ ਹਾਂ, ਪਰ ਹੁਕਮ ਚ ਹੈ, ਹੁਕਮ ਚ ਹੈ। ਉਸ ਲੈਵਲ ਤੇ ਹਰ ਇੱਕ ਜੀ ਦੀ ਚੋਣ ਹੈ ਤੁਸਾਂ ਕੀ ਕਰਨਾ ਹੈ, ਤੁਸਾਂ ਕੀ ਕਰ। ਇੱਥੇ ਹੀ ਤੁਸਾਂ ਨੂੰ ਚੁਣਿਆ ਗਿਆ ਹੋਸਟ, ਮੈਨੂੰ ਚੁਣਿਆ ਗਿਆ ਗੈਸਟ, ਕਿਉਂ? ਕਿਉਂਕਿ ਸਾਡੀ ਯੋਗਤਾ ਸ਼ਾਇਦ ਇਸ ਮੁਤਾਬਕ ਹੋਏਗੀ, ਹੋਏਗੀ ਜੀ। ਚੁਣਿਆ ਇਸੇ ਤਰ੍ਹਾਂ ਸਾਈਂ ਭੀਖਣ ਸ਼ਾਹ ਨੂੰ ਹੀ ਕਿਉਂ ਚੁਣਿਆ ਗਿਆ, ਕਿਉਂ ਦਾ ਜਵਾਬ ਦੇਣਾ ਬੜਾ ਔਖਾ ਹੈ। ਮੈਂ ਇਹ ਕਹਾਂਗਾ ਕਿ ਸਾਈਂ ਦੀ ਯੋਗਤਾ ਇੰਨੀ ਜ਼ਿਆਦਾ ਹੈ, ਉਹਦੀ ਰੂਹ ਇੰਨੀ ਨਿਰਮਲ ਹੈ ਕਿ ਜੋ ਪਾਤਸ਼ਾਹ ਦਸ਼ਮੇਸ਼ ਜੀ ਦੇ ਨਜ਼ਰਾਂ 'ਚ ਨਜ਼ਰਾਂ ਮਿਲਾ ਕੇ ਕੁਛ ਪੁੱਛ ਸਕਦਾ ਹੈ। ਹੋਰ ਕਿਹਦੀ ਤਾਬ ਹੈ? ਓਹੋ ਗੁਰੂ ਕਲਗੀਧਰ ਪਾਤਸ਼ਾਹ ਦਸ਼ਮੇਸ਼ ਦੀ ਨਜ਼ਰਾਂ 'ਚ ਨਜ਼ਰਾਂ ਪਾ ਕੇ ਪੁੱਛ ਸਕੇ ਤੁਸੀਂ ਕਿਉਂ ਆਏ ਹੋ। ਇੱਕ ਛੋਟੇ ਜਿਹੇ ਬਾਲ ਰੂਪ ਦੇ ਵਿੱਚ ਨੇ, ਅਜੇ ਕੁਝ ਦਿਨਾਂ ਦੇ ਕਹਿ ਸਕਦੇ, ਅਜੇ ਸਵਾ ਮਹੀਨਾ ਵੀ ਨਹੀਂ ਹੋਇਆ, ਉਸ ਤੋਂ ਪਹਿਲਾਂ ਹੀ ਇਤਿਹਾਸ ਕਹਿੰਦਾ ਕਿ ਜਲਦੀ ਦਰਸ਼ਨ ਉਹਨਾਂ ਨੇ ਜਿੱਦ ਕੀਤੀ ਅਤੇ ਉਹਨਾਂ ਨੂੰ ਕਰਵਾਏ ਗਏ। ਹੁਣ ਉਸ ਬਾਲ ਰੂਪ ਦੇ ਵਿੱਚ ਬਾਲ ਗੋਬਿੰਦ ਰਾਏ ਜੀ ਦੇ ਨਾਲ ਸਵਾਲ ਕਰਨੇ ਅਤੇ ਉਹਦਾ ਜਵਾਬ ਲੈਣਾ ਅਤੇ ਉਸ ਜਵਾਬ ਨੂੰ ਸਮਝ ਕੇ ਆਪਣੇ ਐਕਸਪਲੇਨ ਕਰਨਾ, ਸਮਝਾ ਦੇਣਾ ਆਪਣੀ ਯੋਗਤਾ ਹੈ। ਜਿਵੇਂ ਕੋਲਿਆਂ ਦੇ ਢੇਰ ਵਿੱਚ ਹੀਰੇ ਦੀ ਲਮਾੜੀ ਚਮਕ ਨੂੰ ਪਛਾਣ ਕੇ ਤਮਾਮ ਕੋਲੇ ਵਿੱਚੋਂ ਹੀਰਾ ਦੇਖ ਲੈਣਾ ਕਿਸੇ ਜੌਹਰੀ ਤੇ ਪਾਰਖੂ ਦੀ ਗੱਲ ਹੈ ਨਾ, ਬਿਲਕੁਲ ਇਵੇਂ ਹੀ ਖੁਦਾ ਦੇ ਨੂਰ ਨੂੰ ਦੇਖ ਲੈਣਾ। ਔਰ ਸ਼ਾਇਦ ਮੇਰੀ ਜਾਚੇ ਮੈਨੂੰ ਜਿੰਨਾ ਕੁ ਸਮਝ ਆਈਏ, ਸਾਈਂ ਭੀਖਣ ਸ਼ਾਹ ਹੀ ਇੱਕ ਸਾਡੇ ਮਨੁੱਖ ਸ਼੍ਰੇਣੀ ਚੋਂ ਇੱਕ ਸ਼ਖਸੀਅਤ ਹੈ ਜਿਸ ਨੂੰ ਖੁਦਾ ਦੇ ਨੂਰ ਦੇ ਇਸ ਸਰੀਰ ਜਾਮੇ ਵਿੱਚ ਰਹਿੰਦਿਆਂ ਹੋਇਆਂ ਬੰਦਗੀ 'ਚ ਰਹਿ ਕੇ ਧਿਆਨ 'ਚ ਦਰਸ਼ਨ ਹੁੰਦੇ ਨੇ। ਕਿਉਂਕਿ ਤਾਂ ਹੀ ਤੁਹਾਨੂੰ ਕਿਹਾ ਕਿ ਮੈਂ ਰੋਜ਼ ਲਹਿੰਦੇ ਨੂੰ ਸਜਦਾ ਕਰਦਾ ਸਾਂ ਜਿਸ ਨੂਰ ਨੂੰ, ਅੱਜ ਉਹ ਨੂਰ ਚੜ੍ਹਦੇ ਵਿੱਚ ਆ ਗਏ। ਇਹ ਯੋਗਤਾ ਹੈ ਸਾਈਂ ਦੀ, ਬਿਲਕੁਲ। ਔਰ ਸਾਈਂ ਨੂੰ ਇਹ ਹੱਕ ਮਿਲਿਆ, ਜਿਵੇਂ ਕਦੇ ਕਦੇ ਦੇਖਦੇ ਹਾਂ ਅੱਜ ਵੀ ਜੇ ਅਸੀਂ ਬਹੁਤ ਵੱਡੇ ਤੁਸੀਂ ਦੇਖਦੇ ਹੋ ਨੈਸ਼ਨਲ ਇੰਟਰਨੈਸ਼ਨਲ ਦੇ ਇਵੈਂਟ ਹੁੰਦੇ ਨੇ, ਉਹਨਾਂ ਦੇ ਵਿੱਚ ਮੰਨ ਲਓ ਚੀਫ ਗੈਸਟ ਨੂੰ ਫੁੱਲ ਕੌਣ ਭੇਟ ਕਰੇਗਾ, ਕਿਸੇ ਕੋ ਆਖਰ ਕੋਈ ਯੋਗਤਾ ਚੁਣੀ ਜਾਂਦੀ ਨਾ, ਕੋਈ ਕਲਾਸ ਲੱਭੀ ਜਾਂਦੀ ਹੈ। ਹੁਣ ਪਾਤਸ਼ਾਹ ਦਸ਼ਮੇਸ਼ ਵਰਗੀ ਪਵਿੱਤਰ ਪਾਵਨ ਜੋਤ ਦੀ ਅੱਖ ਦੇ ਸਾਹਮਣੇ ਖਲੋ ਜਾਣਾ ਤੇ ਅੱਖ ਦੀ ਤਾਬ ਨੂੰ ਝੱਲ ਕੇ ਜੀਆਂ ਅੱਗੇ ਰੱਖ ਦੇਣੀ ਆ, ਇਹ ਯੋਗਤਾ, ਇਹ ਯੋਗਤਾ ਵੀ ਸ਼ਬਦ ਮੇਰਾ ਛੋਟਾ ਹੈ, ਇਹ ਪਵਿੱਤਰਤਾ, ਇਹ ਨਿਰਮਲਤਾ, ਇਹ ਕੋਮਲਤਾ, ਇਹ ਧਰਮ ਸਾਈਂ ਕੋਲ ਸੀ। ਬਿਲਕੁਲ। ਸੋ ਇਹੀ ਗੱਲ ਸੰਗਤ ਜੀ ਧਰਮ ਦੇ ਸੰਬੰਧ ਦੇ ਵਿੱਚ, ਧਰਮ ਜਿਹੜਾ ਬਹੁਤ ਵਿਸ਼ਾਲ ਅਵਸਥਾ ਦਾ ਨਾਂ ਆ, ਸਿੱਖ ਧਰਮ, ਹਿੰਦੂ ਧਰਮ, ਮੁਸਲਾਮ, ਕ੍ਰਿਸਚੈਨਿਟੀ, ਇਹ ਉਸ ਤੱਕ ਪਹੁੰਚਣ ਦੀ ਸਾਧਨ ਬਣ ਸਕਦੇ ਨੇ, ਪੌੜੀ ਬਣ ਸਕਦੇ ਨੇ, ਪਰ ਧਰਮ ਇਸ ਤੋਂ ਵੀ ਉੱਪਰ ਹੈ। ਜੇ ਧਰਮ ਸਿਰਫ ਇੱਕ ਦਾਇਰੇ 'ਚ ਇੱਕ ਫਰੇਮ 'ਚ ਹੁੰਦਾ ਤਾਂ ਸ਼ਾਇਦ ਗੁਰੂ ਕਲਗੀਧਰ ਪਾਤਸ਼ਾਹ ਦੇ ਦਰਸ਼ਨ ਦੇਖੋ ਅੱਗੇ ਹੁਣ ਗੱਲ 'ਚੋਂ ਗੱਲ ਨਿਕਲੀ ਜੀ, ਜਿਹਨੂੰ ਅਸੀਂ ਤੁਸੀਂ ਧਰਮ ਕਿਹਾ ਵੀ ਮੰਨ ਲਓ ਆਖੇ ਜੀ ਇਹ ਹਿੰਦੂ ਧਰਮ ਹੈ, ਇਸਲਾਮ ਧਰਮ ਹੈ, ਬੋਧੀ, ਜੈਨੀ, ਸ਼ਾਇਦ ਸੈਂਕੜੇ ਹੋਣਗੇ, ਸਾਨੂੰ ਤਾਂ 5-7 ਦਾ ਪਤਾ ਜੀ ਜੀ। ਜਿਹੜੇ ਇਤਿਹਾਸ ਪੜ੍ਹਦੇ ਉਹਨੂੰ ਪਤਾ ਹੋਏਗਾ ਬਹੁਤ ਸਾਰੇ ਧਰਮ ਆਏ, ਸਾਲ 2 ਸਾਲ 10 20 40 50 100 ਸਾਲ ਰਹੇ, ਨਕਸ਼ੇ ਤੋਂ ਮਿਟ ਗਏ।
ਅੱਜ ਬਹੁਤ ਸਾਰੇ ਐਸੇ ਧਰਮ ਨੇ ਜਿਨ੍ਹਾਂ ਦਾ ਨਾਮ ਹੀ ਸਾਨੂੰ ਕਿਤਾਬਾਂ ਚੋਂ ਵੀ ਨਹੀਂ ਲੱਭਦਾ, ਕਿਤੇ ਵੱਡੀ ਡਿਕਸ਼ਨਰੀ ਲੱਭਦੇ ਤਾਂ ਪਤਾ ਲੱਗਦਾ ਜੀ ਕੋਈ ਧਰਮ ਸੀਗਾ, ਤੇ ਕਦੇ ਕੁਝ ਧਰਮ ਸੀਗੇ ਤੇ ਅੱਜ ਉਹ ਉਸ ਰੂਪ ਚ ਨੇ ਕਿ ਅੱਜ ਉਹ ਨਿੰਦਣ ਯੋਗ ਸ਼ਬਦਾਵਲੀ ਬਣ ਗਏ। ਇਸ ਕਰਕੇ ਆਹ ਜਿਹਨੂੰ ਆਪਾਂ ਤੁਸੀਂ ਧਰਮ ਕਹਿ ਬੈਠੇ ਹਾਂ, ਇਹ ਤਾਂ ਇੱਕ ਸਿਸਟਮ ਹੈ, ਇੱਕ ਰਾਹ ਤੇ ਤੁਰੇ ਜਾਣ ਦਾ, ਜਿਵੇਂ ਅਸੀਂ ਰੂਲ ਆਫ ਰੋਡ ਬਣਾ ਲੈਂਦੇ ਹਾਂ, ਸੜਕ ਤੇ ਤੁਰਨ ਦਾ ਨਿਯਮ ਹੈ, ਪਾਣੀ ਚੱਲਣ ਦਾ ਨਿਯਮ ਹੈ, ਉੱਡਣ ਦਾ ਨਿਯਮ ਹੈ, ਇਵੇਂ ਹੀ ਦੇਸ਼ ਤੇ ਕਾਲ ਦੇ ਮੁਤਾਬਕ ਇਹ ਧਰਮਾਂ ਦਾ ਪ੍ਰਗਟਾਵਾ ਹੁੰਦਾ। ਦੇਸ਼ ਕਾਲ ਤੋਂ ਬਾਹਰ ਇਹਨਾਂ ਦੀ ਹੋਂਦ ਨੂੰ ਖਤਰਾ ਹੋਣ ਲੱਗ ਪੈਂਦਾ। ਇਸੇ ਕਰਕੇ ਅੱਜ ਜਦੋਂ ਅਸੀਂ ਦੂਜੇ ਮੁਲਕਾਂ ਜਾਣਦੇ ਤੇ ਅਸੀਂ ਕਹਿੰਦੇ ਕਿ ਸਾਡੀ ਸਭਿਅਤਾ ਨੂੰ, ਸਾਡੇ ਕਲਚਰ ਨੂੰ ਖਤਰਾ ਹੈ, ਖਤਰਾ ਕਿਉਂਕਿ ਸਾਡਾ ਤਾਣਾ ਬਾਣਾ ਉੱਥੋਂ ਦੀ ਆਬੋ ਹਵਾ ਦੇ ਮੁਤਾਬਕ ਨਹੀਂ ਚੁਣਿਆ ਗਿਆ, ਨਹੀਂ ਬਣਿਆ ਗਿਆ, ਉਹਨਾਂ ਦਾ ਸਾਡੇ ਮੁਤਾਬਕ ਨਹੀਂ ਬਣਿਆ ਗਿਆ। ਟਕਰਾਵ ਜੋ ਧਰਮ ਦਾ ਇਹ ਹੁੰਦਾ, ਧਰਮ ਬੇਸਿਕਲੀ ਜੋ ਆਪਾਂ ਕਹਿ ਲਈਏ ਉਹ ਗੁਰਬਾਣੀ ਵਿੱਚ ਚੀਜ਼ਾਂ ਨੇ, ਧਰਮ ਚੌਥਾ ਪੜਾਵ ਹੈ ਜੀ। ਜੀਵਨ ਦੇ ਕਰਤਾਪੁਰਖ ਤੱਕ ਪਹੁੰਚਣ ਵਾਲੇ ਜੋ ਸਾਡੇ ਗੁਣ ਨੇ ਜੀ, ਉਹ ਪੰਜ ਨੇ, ਸੱਤ, ਸੰਤੋਖ, ਦਇਆ, ਧਰਮ ਤੇ ਧੀਰਜ। ਇਹ ਧਰਮ ਇੱਕ ਪੜਾਵ ਹੈ, ਅਸਾਂ ਨੇ ਉਸ ਧਰਮ ਤੱਕ ਪਹੁੰਚਣਾ ਹੈ। ਧਰਮ ਤੋਂ ਅੱਗੇ ਧੀਰਜ ਹੈ। ਧੀਰਜ ਦੀ ਮਿਸਾਲ ਕਿੱਦਾਂ ਦਈਏ ਅਸੀਂ, ਵੀ ਧਰਮ ਹੋਏਗਾ ਤੇ ਧੀਰਜ, ਅਸੀਂ ਥੋੜਾ ਮੋਟਾ ਧੀਰਜ, ਹਾਂ ਫਲਾਣਾ ਬੰਦਾ ਬੜਾ ਧੀਰਜ ਵਾਲਾ, ਅਸੀਂ ਤੇ ਇਹਨੂੰ ਕਹਿ ਕੇ ਬੜਾ ਵੱਡੀ ਗੱਲ ਕਰ ਪੈਂਦੇ ਹਾਂ। ਧੀਰਜ ਲੱਭਣਾ ਹੋਵੇ ਤੇ ਦੇਖਣਾ, ਤੱਤੀ ਤਵੀ ਤੇ ਬੈਠਿਆ ਹੋਇਆ, ਸਿਰ ਤੇ ਪੈਂਦੀ ਹੋਈ ਗਰਮ ਰੇਤ, ਥੱਲੇ ਬਲਦੀ ਅੱਗ ਤੇ ਚਿਹਰੇ ਤੇ ਮੁਸਕਾਨ, ਇਹ ਧੀਰਜ ਦੀ ਦਰਸ਼ਨ ਹੈ। ਹੁਣ ਇਹ ਧੀਰਜ ਕਿਹਦੇ ਕੋਲ ਹੈ? ਇਹ ਤੋਂ ਥੱਲੇ ਆਉਣ, ਉੱਥੇ ਧਰਮ ਹੈ। ਇਹ ਧੀਰਜ ਧਰਮ ਦੇ ਪਲੇਟਫਾਰਮ ਤੋਂ ਪ੍ਰਗਟ ਹੁੰਦਾ। ਧਰਮ ਹੋਏਗਾ ਤੇ ਧੀਰਜ ਬਣੇਗਾ, ਧਰਮ ਹੋਏਗਾ ਤਾਂ ਧੀਰਜ ਮਿਲੇਗਾ। ਔਰ ਉਹ ਧਰਮੀ ਕੌਣ ਹੈ? ਮਤੀਦਾਸ ਧਰਮੀ ਹੈ, ਧਰਮ ਮਤੀਦਾਸ ਧਰਮੀ ਹੈ। ਇੱਕ ਹੋਰ ਤੋਂ ਧਰਮੀ ਦੀ ਮਿਸਾਲ ਦਿਆਂ, ਬੀਬੀ ਨਸੀਰਾ ਜੀ, ਪੀਰ ਬੁੱਧ ਸ਼ਦ ਕਰੋ, ਅੱਜ ਵੀ ਕਿਸੇ ਮਾਂ ਦੇ ਪੁੱਤਰ ਦੀ ਮੌਤ ਆ ਜਾਏ ਤੇ ਮੌਤ ਦੀ ਖਬਰ ਮਾਂ ਨੂੰ ਮਿਲੇ ਤੇ ਸ਼ਾਇਦ ਹੀ ਕੋਈ ਮਾਂ ਹੋਏਗੀ ਜੋ ਵਿਲਕੇਗੀ ਨਹੀਂ। ਤੇ ਬੀਬੀ ਨਸੀਰਾ ਦੇ ਕੋਲ ਉਹਦੇ ਦੋ ਪੁੱਤਰਾਂ ਦੀ ਮੌਤ ਦੀ ਖਬਰ ਜਾਂਦੀ ਹੈ ਤੇ ਆਂਢਣਾ ਗੁਆਂਢਾਂ ਬੀਬੀਆਂ ਨੂੰ ਆ ਕੇ ਸੋਗ ਪ੍ਰਗਟ ਕਰਦੀਆਂ ਨੇ, ਉਹ ਰੋਂਦੀ ਨਹੀਂ ਹੈ ਤੇ ਅੱਗੋਂ ਕਹਿੰਦੇ ਮੇਰੇ ਪੁੱਤਰ ਮਰਿਆ ਹੋਇਆ ਨਾ ਕਿਉਂ, ਵਾਹਿਗੁਰੂ ਆਖੇ ਕਿੱਥੇ ਗਏ? ਉੱਤੇ ਗੁਰੂ ਸਾਹਿਬ ਕੋ ਨੇ, ਉਹ ਹੈ ਧੀਰਜੀ, ਉਹ ਹੈ ਧੀਰਜ, ਉਹ ਹੈ ਧਰਮ। ਹੁਣ ਉਹ ਧਰਮ ਜੋ ਸਾਡੇ ਹਿਰਦ ਚ ਅਟਕਿਆ ਪਿਆ ਸੀ ਉਹਨੂੰ ਫਿਰ ਸ਼ਬਦ ਐਕਟੀਵੇਟ ਕਰ ਦਿੱਤਾ, ਬੀਬੀ ਨਸੀਰਾਂ ਦੇ ਹਿਰਦ ਚ ਐਕਟੀਵੇਟ ਹੋ ਗਿਆ ਤੇ ਇੰਨਾ ਧੀਰਜ ਆ ਗਿਆ ਕਿ ਪੁੱਤਰਾਂ ਦੀ ਮੌਤ ਤੇ ਵੀ ਖਿੜੀ ਹੈ, ਉਹ ਧਰਮ ਐਕਟੀਵੇਟ ਹੋ ਗਿਆ ਲਾਹੌਰ ਦੀ ਜੇਲ੍ਹ ਖਾਨੇ ਚ ਬੈਠੀਆਂ ਬੀਬੀਆਂ ਦੇ ਹਿਰਦੇ ਵਿੱਚ, ਜਿਨ੍ਹਾਂ ਨੇ ਬੰਦ ਬੰਦ ਕਰਕੇ ਪੁੱਤਰਾਂ ਦੇ ਗੱਲਾਂ ਚ ਹਾਲ ਪਾਲੇ, ਫਿਰ ਖੇੜੇ ਮੱਥੇ ਕਹਿੰਦੇ ਤੇਰਾ ਕੀਆ ਮਿੱਠਾ ਲੱਗ ਗਿਆ। ਉਹ ਧਰਮ ਕਿਸੇ ਕਿਸੇ ਦੇ ਹਿਰਦੇ ਚੋਂ ਪ੍ਰਗਟ ਹੁੰਦਾ ਹੈ। ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਸ ਧਰਮ ਨੂੰ ਚਲਾਉਣ ਦੀ ਗੱਲ ਕਰਦੇ ਨੇ, ਉਹਨਾਂ ਦੀ ਆਮਦ ਇਸ ਧਰਮ ਨੂੰ ਚਲਾਉਣ ਲਈ ਹੈ। ਪੀਰ ਬੁੱਧੂ ਸ਼ਾਹ ਹੋਣੀ, ਨਬੀ ਖਾਂ ਤੇ ਗਨੀ ਖਾਂ, ਇੱਕ ਪਾਸੇ ਸਾਰਾ ਹੀ ਮੁਲਕ ਹੀ ਆ, ਇੱਕ ਪਾਸੇ ਪਤਾ ਹੈ ਜੇ ਫੜੇ ਗਏ ਤੇ ਕਾਣ ਬੱਚਾ ਮਾਰਤਾ ਜਾਏਗਾ, ਉਹਦੇ ਅੰਦਰ ਧਰਮ ਜਾਗ ਪਿਆ। ਮੋਤੀ ਰਾਮ ਮਹਿਰਾ ਉਹਦੇ ਅੰਦਰ ਧਰਮ ਐਕਟੀਵੇਟ ਹੋ ਗਿਆ, ਉਹ ਧਰਮ ਚੱਲ ਪਿਆ ਜੇ, ਜਿਹਨੂੰ ਆਪਾਂ ਕਦੇ ਕਦੇ ਪੜ੍ਹਦੇ ਆਚਰ ਚਰਾ, ਇਹ ਆਚਰਿਆ ਸੀ, ਨਹੀਂ ਸੀ ਚੱਲਦਾ ਪਰ ਪਿਆ ਧੱਕਾ ਗੁਰੂ ਕੀ ਕਿਰਪਾ ਦਾ, ਮੋਤੀ ਰਾਮ ਦੇ ਅੰਦਰ ਧਰਮ ਚੱਲ ਪਿਆ ਤੇ ਉਹ ਹਰ ਕੁਰਬਾਨੀ ਦੇਣ ਨੂੰ ਤਿਆਰ ਹੋ ਗਿਆ। ਬੇਸ਼ੱਕ ਮੋਤੀ ਰਾਮ ਦਾ ਲਿਬਾਸ ਸਾਡੇ ਵਰਗਾ ਨਹੀਂ ਸੀ, ਬਿਲਕੁਲ ਪੀਰ ਬੁੱਧੂ ਸ਼ਾਹ ਦਾ ਲਿਬਾਸ ਸਾਡੇ ਵਰਗਾ ਨਹੀਂ ਹੈ, ਨਬੀ ਖਾਂ ਦੇ ਗਨੀ ਖਾਂ ਦਾ ਲਿਬਾਸ ਸਾਡੇ ਵਰਗਾ ਨਹੀਂ ਹੈ, ਨਿਹੰਗ ਖਾਂ ਦਾ ਲਿਬਾਸ ਸਾਡੇ ਵਰਗਾ ਨਹੀਂ ਹੈ, ਪਰ ਇਹ ਉਹ ਨੇ ਜਿਨ੍ਹਾਂ ਦਾ ਧਰਮ ਗੁਰੂ ਦੀ ਦਸ਼ਮੇਸ਼ ਦੀ ਕਿਰਪਾ ਨਾਲ ਧਰਮ ਚੱਲ ਪਿਆ। ਧਰਮ ਚੱਲਿਆ, ਇਹ ਉਹ ਧਰਮ ਧਰਮ ਕਿੱਥੇ ਖਲੋ ਸਕਦਾ, ਕਿੱਥੇ ਚੱਲ ਸਕਦਾ, ਇਹਦੀ ਸੀਮਾ ਸਾਡੀ ਸੋਚ ਤੋਂ ਪਰੇ ਦੀ ਗੱਲ ਹੈ।
ਗੁਰੂ ਚਾਹੇ ਤੇ ਕਿੱਥੇ ਵੀ ਕੌਲ ਖੇਡ ਸਕਦਾ, ਕਿਉਂਕਿ ਜੀਵਨ ਵਿੱਚ ਜੇ ਹੋਰ ਸਮਝਣਾ ਹੋ ਗੁਰਬਾਣੀ ਦੇ ਨੇੜੇ ਆ ਜਾਈਏ, ਜਿਵੇਂ ਅਸੀਂ ਕੋਈ ਬਹੁਤ ਛੋਟਾ ਜਿਹਾ ਬੀਜ ਬੀਜਦੇ ਹਾਂ ਤੇ ਆਸ ਕਿਹਦੇ ਰੱਖਦੇ ਹਾਂ? ਫੁੱਲ ਦੀ। ਧਰਮ ਜੀਵਨ ਦਾ ਫੁੱਲ ਹੈ, ਧਰਮ ਫੁੱਲ, ਫਲ ਗਿਆਨ। ਧਰਮ ਦਾ ਫੁੱਲ ਖਿੜਨਾ ਹੈ, ਤੇ ਖਿੜੇ ਫੁੱਲ ਦਾ ਮਤਲਬ ਕੀ ਹੈ? ਖੇੜਾ, ਆਨੰਦ, ਉਤਸ਼ਾਹ, ਖੁਸ਼ਬੂ। ਜਿਸ ਜੀਵਨ ਵਿੱਚ, ਚਲੋ ਅੱਜ ਨੇੜੇ ਦੀ ਗੱਲ ਕਹੀਏ, ਜੇ ਅਸੀਂ ਕਹੀਏ ਕਿ ਫਲਾਣਾ ਬੰਦਾ ਧਰਮੀ ਹੈ ਤੇ ਲਿਬਾਸ ਉਹਦੀ ਪਹਿਚਾਣ ਨਹੀਂ, ਜੇ ਧਰਮ ਦੀ ਪਹਿਚਾਣ ਲਿਬਾਸ ਨਹੀਂ ਹੈ, ਧਰਮ ਦੀ ਪਹਿਚਾਣ ਉਹਦੇ ਕਰਮ ਨਹੀਂ ਹੈ। ਜੋ ਆਪਾਂ ਕਰਮ ਕਰਦੇ ਹਾਂ ਕਿ ਮੈਂ ਨਮਾਜ਼ ਪੜ੍ਹਦਾ ਤੇ ਤੁਸੀਂ ਨਿਤਨੇਮ ਕਰਦੇ ਤੇ ਉਹ ਟੱਲੀਆਂ ਵਜਾਉਂਦਾ ਤੇ ਉਹ ਜਾ ਕੇ ਪ੍ਰਾਰਥਨਾ ਕਰਦਾ, ਆ ਜਾਈਏ ਨਾ ਸਾਡੇ ਇੱਕ ਧਰਮ ਕਰਮ। ਧਰਮ ਦੀ ਪਹਿਚਾਣ ਇਹ ਨਹੀਂ ਹੈ, ਇਹ ਤੇ ਕਿਰਾਏ ਦੇ ਬੰਦੇ ਵੀ ਕਰਦੇ ਨੇ, ਔਰ ਆ ਜੇ ਸਾਰਾ ਕੁਝ ਅਸੀਂ ਪ੍ਰੋਫੈਸ਼ਨਲ ਕਿਰਾਏ ਦੇ ਬੰਦੇ ਹਾਂ, ਇਹ ਜਿੰਨੇ ਪੂਜਾ ਪਾਠ ਹੋ ਰਹੇ ਨੇ ਅਸੀਂ ਸਭ ਕਿਰਾਏ ਦੇ ਬੰਦੇ ਹਾਂ, ਕਿਰਾਏ ਦੇ ਬੰਦੇ ਕਰ ਰਹੇ ਹਾਂ। ਧਰਮ ਦਾ ਸਰੂਪ ਕੀ ਹੈ? ਖਿੜਿਆ ਹੋਇਆ। ਕੀ ਕਿਰ ਚਿਹਰੇ ਤੇ ਖਿੜਾ ਹੈ? ਕੀ ਜੀਵਨ ਵਿੱਚ ਖਿੜਾ ਹੈ? ਕੀ ਕਿਸੇ ਦੂਜੇ ਬੰਦੇ ਨੂੰ ਜਿਹਨੂੰ ਤੁਸੀਂ ਜਾਣਦੇ ਨਹੀਂ ਹੋ, ਜੋ ਤੁਹਾਡੇ ਪਰਿਵਾਰ ਨਾਲ ਸੰਬੰਧ ਨਹੀਂ ਰੱਖਦਾ, ਜੋ ਤੁਹਾਡੇ ਵਪਾਰ ਨਾਲ ਸੰਬੰਧ ਨਹੀਂ ਰੱਖਦਾ, ਜਿਸ ਨੂੰ ਤੁਸੀਂ ਕਦੇ ਅੱਜ ਤੱਕ ਮਿਲੇ ਨਹੀਂ, ਪਰ ਕੀ ਅੱਜ ਮਿਲਦੇ ਆ? ਖਿੜ ਕੇ ਮਿਲਦੇ ਆ, ਖਿੜੇ ਮੱਥੇ ਮਿਲਦੇ ਆ। ਕੀ ਤੁਸੀਂ ਜਦੋਂ ਤੁਹਾਡੇ ਕੋਲੋਂ ਬਹਿ ਕੇ ਕੁਝ ਸਮਾਂ ਤੁਹਾਡੇ ਨਾਲ ਕੁਝ ਵਿਹਾਰ ਕਰਕੇ ਉਹ ਸਮਾਂ ਬੰਦਾ ਜਾਂਦਾ ਹੈ ਤੇ ਤੁਹਾਡੇ ਤੋਂ ਕੀ ਖੁਸ਼ਬੂ ਲੈ ਕੇ ਜਾਂਦਾ ਕਿ ਬਦਬੂ ਲੈ ਕੇ ਜਾਂਦਾ? ਇਹ ਧਰਮ ਦੀ ਪਹਿਚਾਣ ਹੈ। ਫੁੱਲ ਖਿੜਦਾ ਤੇ ਖੁਸ਼ਬੂ ਲੈ ਕੇ ਜਾਂਦਾ ਦਿੰਦਾ, ਇਵੇਂ ਖਿੜੇ ਹੋਏ ਧਰਮੀ ਵਿਅਕਤੀ ਦੇ ਕੋਲੋਂ ਵਿਅਕਤੀ ਖੁਸ਼ਬੂ ਲੈ ਕੇ ਜਾਏਗਾ, ਖੇੜਾ ਲੈ ਕੇ ਜਾਏਗਾ, ਆਨੰਦ ਲੈ ਕੇ ਜਾਏਗਾ। ਬਿਲਕੁਲ, ਇਹੀ ਜਿਹੜਾ ਜਿਹਨੂੰ ਆਪਾਂ ਕਹਿੰਦੇ ਹਾਂ ਇਤਿਹਾਸ ਦੇ ਵਿੱਚ ਕਹਿੰਦੇ ਹਨ ਕਿ ਜਿੱਥੋਂ ਦੀ ਸਿੰਘਾਂ ਦਾ ਕਾਫਲਾ ਗੁਜ਼ਰ ਜਾਂਦਾ ਸੀ ਧਰਮ ਦੀ ਖੁਸ਼ਬੂ ਆਉਂਦੀ ਸੀ, ਲੋਕ ਦਰਵਾਜ਼ੇ ਖੋਲ ਦਿੰਦੇ ਸੀ, ਆਏ ਨੇ ਨਿਹੰਗ ਬੂਹੋ ਖੋਲਦੇ ਖੋਲਦੇ ਦਰਵਾਜ਼ੇ ਖੋਲ ਕੇ ਲੋਕ ਪਰਾਂ ਆ ਜਾਓ ਤੇ ਉਹ ਧਰਮ ਨਿਸ਼ਾਨੀ ਸੀ। ਧਰਮ ਦੀ ਸਿਰਫ ਪਹਿਰਾਵੇ ਦਾ ਨਾਮ ਨਹੀਂ, ਗੁਣਾਂ ਦਾ, ਗੁਣਾਂ ਦਾ ਨਾਮ, ਗੁਣਾਂ ਦਾ ਨਾਮ। ਸੋ ਉਹਨਾਂ ਗੁਣਾਂ ਨੂੰ ਉਭਾਰਿਆ ਪਾਤਸ਼ਾਹ ਜੀ ਨੇ। ਸੋ ਬਹੁਤ ਅਸੀਮ ਮੈਂ ਸਮਝਦਾ ਵਿਸ਼ਾ ਜਿਸ ਦੀ ਆਪਾਂ ਅੱਜ ਵਿਚਾਰ ਆਰੰਭੀਏ, ਪਰ ਅੱਜ ਦੇ ਪ੍ਰੋਗਰਾਮ ਦਾ ਸਮਾਂ ਇੱਥੇ ਸੰਕੋਚਵਾਂ। ਆਪਾਂ ਗੁਰੂ ਘਰ ਦੇ ਦਰਸ਼ਨ ਵੀ ਕਰਨੇ ਨੇ ਅਤੇ ਹੋਰ ਗੁਰੂ ਸਾਹਿਬ ਜੀ ਦੀਆਂ ਬਖਸ਼ਿਸ਼ਾਂ ਦੇ ਨਾਲ ਜੁੜਾਂਗੇ। ਸੋ ਇੱਥੇ ਮੈਂ ਸਮਝਦਾ ਕਿ ਗਿਆਨੀ ਜੀ ਸਾਨੂੰ ਇਸ ਅਸੀਮ ਵਿਸ਼ੇ ਨੂੰ ਵਿਸ਼ਰਾਮ ਦੇਣਾ ਪਵੇਗਾ ਅਤੇ ਗੁਰੂ ਸਾਹਿਬ ਕਿਰਪਾ ਕਰਨ ਕਿਤੇ ਅਸੀਂ ਵੀ ਧਰਮੀ ਬਣ ਜਾਈਏ। ਇਹ ਬੜੀ ਗਹਿਰੀ ਗੱਲ ਹੈ। ਸੋ ਧਰਮੀ ਬਣਨਾ ਇਹ ਇੱਕ ਯਾਤਰਾ ਹੈ ਅਤੇ ਯਾਤਰਾ ਦੇ ਵਿੱਚ ਜ਼ਰੂਰੀ ਹੁੰਦਾ ਵੀ ਚੱਲਣਾ, ਚੱਲਣਾ ਜ਼ਰੂਰੀ ਹੈ। ਜੇ ਚੱਲਾਂਗੇ ਤਾਂ ਕਿਤੇ ਪਹੁੰਚਾਂਗੇ, ਬਿਲਕੁਲ, ਅਤੇ ਜੇ ਚੱਲੇ ਹੀ ਨਾ ਤਾਂ ਫਿਰ ਕਿੱਥੇ ਪਹੁੰਚਣ ਦੀ ਤਾਂ ਉਮੀਦ ਹੀ ਨਹੀਂ ਕਰ ਸਕਦੇ। ਸੋ ਆਪਣੀ ਉਮੀਦ ਨੂੰ ਅੱਗੇ ਵਧਾਈਏ, ਜੇ ਬੀਜ ਬੀਜਿਆ ਗਿਆ ਤਾਂ ਉਹਨੂੰ ਪਾਣੀ ਲਾਈਏ, ਅਤੇ ਜੇ ਪਾਣੀ ਜੇ ਪੰਗਾਰਾ ਆ ਗਿਆ ਥੋੜ੍ਹਾ ਬਹੁਤਾ ਤਾਂ ਉਹਨੂੰ ਥੋੜ੍ਹੀ ਜਿਹੀ ਸੰਭਾਲ ਕਰੀਏ। ਸੋ ਇਸ ਢੰਗ ਦੇ ਨਾਲ ਜਿੱਥੇ ਵੀ ਖੜੇ ਹਾਂ ਉਸ ਤੋਂ ਅੱਗੇ ਵਧਣ ਦੀ ਕੋਸ਼ਿਸ਼ ਕਰੀਏ। ਸੋ ਇਸੇ ਉਮੀਦ ਦੇ ਨਾਲ ਹੀ ਗਿਆਨੀ ਜੀ ਆਪ ਜੀ ਦਾ ਧੰਨਵਾਦ ਕਰਦੇ, ਫਤਿਹ ਅਰਜ਼ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨ ਪੀਵੇ ਸੁਣ ਸ਼ਬਦ ਵਿਚਾਰਾ ਚਿਮ ਚਿਮ ਬਾ